जस टीवी देख रहे हो तुसी, मैं केपी सिंह तुहाडा स्वागत करता है। सियासत जो चोन मैदान में उतरती है तो वड्डे वड्डे वादे करती है, नारे भी लाती है, तो वादे ते नारे दे विचाले एक लकीर खिंचनी जरूरी हैगी है। वादे ते नारे दे विचाले फर्क नहीं पता लगता कि है फर्क की है, पर इस सब दे विचाले फर्क कढ़ने लई चोन मनोरथ पत्र आता है। तो चोन मनोरथ पत्र जन आवाज के मुकाबले संकल्प पत्र जारी कर दिता गया। भाजपा ने यह संकल्प पत्र जारी किया, तुहानू वादा किया जो भाजपा भी अपना संकल्प पत्र लैके आएगी असी उससे डिबेट करांगे। असी अपने वादे मुताबक इतने आ गए हैं, पर सियासत का वादा पूरा होगा कि नहीं होगा सवाल इस स्थिति है। सियासत के संकल्प से सवाल क्यों? 75 लाख 1 मिलियन 1 डायरेक्ट गरीबी गरीबी को फड़ा कर वो आने वाले 5 साल में 47 का भविष्य तय कर। वादे ते विरोध हो रहा है, अज बहस इसलिए कर रहे हैं। टू द पॉइंट विच पॉइंट तो दस दिए, कांग्रेस के हम नुमाइंदे तो बाद भाजपा का संकल्प पत्र जारी हो चुका है। पंजाब संकल्प पत्र में भाजपा ने 12 मुख्य मुद्दे पर फोकस किया। पीएम मोदी, राजनाथ सिंह, सुषमा स्वराज, अमित शाह ने मैनीफेस्टो जारी किया। संकल्प पत्र जारी करने तो पहला भाजपा प्रधान ने लोड़ मुताबक सरकार की शलाघा की है, तो अगले 5 साल देश के 2047 तक के भविख की तैयारी का आधार बन गए, यानी कि 100 साल का जोड़ा प्रोजेक्ट हैगा 1947 तो बाद उसनों दस दिता। नोटबंदी शब्द का इस्तेमाल भाजपा के संकल्प पत्र सिर्फ एक बार होया, GST में होर सुधार करके सौखा बनाने का वादा किया गया, यानी कि सरकार ने मान लिया कि GST का प्रोसैस है जो प्रणाली हैगी सौखी नहीं हैगी। तो प्रधानमंत्री साहब कहते की पहला सुन के 75 वर्ष 75 लक्ष ये हमने तय किए हैं, 75 निश्चित कदम हमने तय किए हैं। ये अपने आप में टाइम बाउंड, वेल डिफाइंड शायद ही कोई घोषणा पत्र में या संकल्प पत्र में आप पहली बार देख पाते होंगे। पानी के संबंध में एक स्पेशल टास्क फोर्स, एक मिशन मोड में रचना करके उसका हम एक बहुत बड़ा बल देकर के काम करना चाहते हैं। और खास करके मैं तो तमिलनाडु के लोगों से मिला था, ये विचार हमारे मन में कई छोटे छोटे इलाकों से दूर सुदूर लोगों ने हमें जो मन की बात भेजी इसमें आया है, और उसको लेकर के हमने इसका महात्म्य समझा है और उसको हम आगे ले जाना चाहते हैं कि आखिरकार गरीबी से लड़ना है तो 50 साल के सारे प्रयोगों ने बताया है कि दिल्ली के एयर कंडीशन में बैठे हुए लोग गरीबी को परास्त नहीं कर सकते हैं। हम लोग भी एयर कंडीशन कमरों में बैठते हैं, इसलिए मैं कोई किसी और के लिए नहीं कह रहा हूं। गरीब ही गरीबी को परास्त कर सकता है, यह हमारा मंत्र है। और इसलिए एम्पावरमेंट ऑफ पुअर 2019 के 24 के मजबूत फाउंडेशन के आधार पर ही 2047 आजादी के 100 साल देश और वो हिंदुस्तान के हर नागरिक का सपना बने, एक मास मूवमेंट बने। हमें देश को वहां ले जाना है, और एक बार ये हम मिजाज पैदा कर देते हैं, हमने घोषणा पत्र में, संकल्प पत्र में इस बात का इशारा किया है। गांव, गरीब, किसान हमारे इस केंद्र में है। देश के नौजवान वो आने वाले 5 साल में 2047 का भविष्य तय करने वाले हैं, और इसलिए देश के नौजवानों को उस प्रकार से परवरिश हो, देश के नौजवानों के लिए उस प्रकार के अवसर जिसमें हम कहें 100 लाख करोड़ रुपए का इन्वेस्टमेंट, एग्रीकल्चर में 25 लाख करोड़ का इन्वेस्टमेंट, ये अपने आप में बहुत ऊंचे लक्ष्य लेकर के हम चल रहे हैं, जो पूरी व्यवस्था को, आर्थिक आधार को एक नई ताकत देंगे। सवाल एक पूछा गया, बड़ा सवाल इस बहस के पूछा जाएगा, चोन मैनीफेस्टो में किए वादे पूरे करने की सियासत का रोड मैप की है? इस सवाल से अभी बहस करेंगे, खास पैनल साढ़े मौजूद है, उन्होंने तारुफ करा रहे हैं। प्रोफेसर मनजीत सिंह पोलिटिकल एनालिस्ट तौर पर साढ़े मौजूद रहेंगे। प्रोफेसर मनजीत सिंह बहुत स्वागत है। मालवंत सिंह कंग भारतीय जनता पार्टी बुला रहे हैं, कंग साहब थोड़ा बहुत स्वागत है। सुदेव सिंह रोपड़ कांग्रेस से बुला रहे हैं, रोपड़ साहब थोड़ा बहुत स्वागत है। रविंदर सिंह आम आदमी पार्टी बुला रहे, रविंदर सिंह थोड़ा बहुत स्वागत है। गगनदीप चौहान मेरे साथी मेरे नाल रहेंगे, गगनदीप चौहान थोड़ा भी स्वागत है। सब तो पहला सवाल मालवंत कंग तुम्हें करना चाहूँगा, मालवंत कंग 2014 में जो वादे किए थे वो सारे पूरे हो गए? कोई भी सरकार है के पी जी पूरे कर रही नीयत और नीति आने वाली पीढ़ियां मद्देनजर रख के किस तरह दिया इरते डिपेंड उहदा विजन ते डिपेंड करता है। 2014 च भी असी जिहड़ी मोदी साहब की सरकार बनी सी
ਦੇਸ਼ ਦੇ ਭਵਿੱਖ ਨੂੰ ਸੁਰੱਖਿਅਤ ਕਿਸ ਤਰ੍ਹਾਂ ਕੀਤਾ ਜਾਵੇ? ਇਹ ਤਾਂ ਭਾਸ਼ਣ ਹੈ ਕੰਗ ਸਾਹਿਬ, ਭਾਸ਼ਣ ਦੇਣ ਲੱਗ ਪਏ ਤੁਸੀਂ। ਮੈਂ ਤਾਂ ਸਿੰਪਲ ਜਿਹਾ ਸਵਾਲ ਕੀਤਾ, ਵਾਅਦੇ ਪੂਰੇ ਹੋ ਗਏ 2014 ਦੇ? ਨਹੀਂ, ਵਾਅਦੇ ਕਿਸੇ ਵੀ ਸਰਕਾਰ ਦੇ ਕਦੀ ਪੂਰੇ ਨਹੀਂ ਹੁੰਦੇ। ਨਹੀਂ ਪੂਰੇ ਹੁੰਦੇ ਨਾ, ਤਾਂ ਹੀ ਰਾਸ਼ਟਰਵਾਦ ਦਾ ਸਹਾਰਾ ਲਿਆ, ਤਾਂ ਹੀ ਰਾਸ਼ਟਰਵਾਦ ਤੇ ਅੱਤਵਾਦ ਦਾ ਸਹਾਰਾ ਲੈਣਾ ਪਿਆ ਤੁਹਾਨੂੰ ਮੈਨੀਫੈਸਟੋ ਦੇ ਵਿੱਚ। ਸ਼ੁਰੂ ਕਰਦੇ ਹੀ ਰਾਸ਼ਟਰਵਾਦ ਤੇ ਅੱਤਵਾਦ ਤੋਂ ਸ਼ੁਰੂ ਕਰ ਰਹੇ ਹੋ ਤੁਸੀਂ। ਇਹ ਸਾਡੇ ਮੁਲਕ ਦੀ ਬਦਕਿਸਮਤੀ ਆ ਵੀ ਅੱਤਵਾਦ ਅਸੀਂ ਪਿਛਲੇ ਕਈ ਸਾਲਾਂ ਤੋਂ ਝੇਲ ਰਹੇ ਹਾਂ, ਚੱਲ ਰਹੇ ਹਾਂ, ਇਹਨੂੰ ਕਹਿ ਸਕਦੇ। ਵਿਕਾਸ ਦਾ ਝੰਡਾ ਖਤਮ, ਰਾਸ਼ਟਰਵਾਦ, ਵਿਕਾਸ ਦਾ ਝੰਡਾ ਖਤਮ। ਕੰਗ ਸਾਹਿਬ ਮੈਂ ਬੋਲਣ ਦਾ ਪੂਰਾ ਮੌਕਾ ਦੇਣਾ ਤੁਹਾਨੂੰ। ਅੱਜ ਆਪਾਂ ਮੈਨੀਫੈਸਟੋ, ਹਾਂ ਮੈਨੀਫੈਸਟੋ ਵਿੱਚ ਵਿਕਾਸ ਦਾ ਝੰਡਾ ਖਤਮ ਹੋ ਚੁੱਕਿਆ। ਕਿਉਂ ਨਹੀਂ ਹੋਇਆ? ਨਹੀਂ, ਤੁਸੀਂ 2014 ਵਿੱਚ ਵਿਕਾਸ ਦੇ ਮੁੱਦੇ ਤੇ ਸਰਕਾਰ ਬਣਾਈ ਸੀ ਕਿ ਨਹੀਂ ਬਣਾਈ ਸੀ? ਬਿਲਕੁਲ, ਵਿਕਾਸ ਦੇ ਮੁੱਦੇ ਤੇ ਹੀ ਸਰਕਾਰ, ਬੁਨਿਆਦੀ ਢਾਂਚਾ ਮੁਲਕ ਦਾ ਕਿਸ ਤਰ੍ਹਾਂ ਦਾ ਹੋਵੇ, ਬੁਨਿਆਦੀਆਂ ਸੁਵਿਧਾਵਾਂ ਲੋਕਾਂ ਨੂੰ ਕਿਸ ਤਰ੍ਹਾਂ ਮਿਲਣ, ਇਹਦੇ ਤੇ ਹੀ ਮੋਦੀ ਸਰਕਾਰ ਨੇ ਪਿਛਲੇ 5 ਸਾਲਾਂ 'ਚ ਕੰਮ ਕੀਤਾ ਹੈ, ਔਰ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੀ ਇਲੈਕਸ਼ਨ ਜਾਵਾਂਗੇ। ਲੇਕਿਨ ਰਾਸ਼ਟਰਵਾਦ ਵੀ ਇੱਕ ਉਹਦਾ ਹਿੱਸਾ ਹੈ, ਠੀਕ ਹੈ, ਆਤੰਕਵਾਦ ਵੀ ਇੱਕ ਉਹਦਾ ਹਿੱਸਾ ਹੈ। ਕੰਗ ਸਾਹਿਬ ਇਸ ਵਿੱਚ ਜੁਮਲੇ ਕਿੰਨੇ ਹੈਗੇ ਆਪਾਂ ਨਹੀਂ ਦੱਸੋ? ਨਹੀਂ ਨਹੀਂ ਨਹੀਂ, ਦੇਖੋ ਆਪੋਜੀਸ਼ਨ ਨੇ ਕਹਿਣਾ ਹੁੰਦਾ ਉਹਨੂੰ, ਮੈਂ ਨਹੀਂ ਨਹੀਂ, ਤੁਹਾਡੇ ਆਪਣੇ ਪ੍ਰਧਾਨ ਨੇ ਕਿਹਾ ਸੀਗਾ, ਕੀ ਅਮਿਤ ਸ਼ਾਹ ਜੀ ਨੇ ਕਿਹਾ ਸੀ, ਇਹ ਤਾਂ ਜੁਮਲਾ ਸੀ, ਚੋਣ ਜੁਮਲਾ ਸੀਗਾ। ਅਮਿਤ ਸ਼ਾਹ ਨੇ ਕਿਸ ਸੰਦਰਭ ਚ ਕਿਹਾ? 15 ਲੱਖ ਦੇ ਸੰਦਰਭ ਵਿੱਚ ਕਿਹਾ ਸੀਗਾ, ਇੱਕ ਕਮਿਟਮੈਂਟ ਦਰਸਾਈ ਹੈ। ਇਹ ਵੀ ਦੱਸ ਦੋ ਨਾ ਵੀ ਇਹਦੇ ਵਿੱਚ ਕਿੰਨੇ ਜੁਮਲੇ ਨੇ? ਨਹੀਂ ਨਹੀਂ, ਮੋਦੀ ਸਾਹਿਬ ਨੇ ਜਿਸ ਤਰ੍ਹਾਂ ਹੁਣੇ ਤੁਸੀਂ ਵੀ ਦੇਖ ਰਹੇ ਸੀ 75ਵਾਂ ਵਰਾ ਆ ਰਿਹਾ 2022 ਚ ਆਪਣੇ ਦੇਸ਼ ਦੀ ਆਜ਼ਾਦੀ ਦਾ, ਔਰ ਉਹ 75 ਕਮਿਟਮੈਂਟ ਲੈ ਕੇ ਪਾਰਟੀ ਇਸ ਵਾਰ ਇਲੈਕਸ਼ਨ ਚ ਜਾ ਰਹੀ ਆ। ਮੋਦੀ ਸਾਹਿਬ ਤਾਂ 2047 ਦੀ ਵੀ ਗੱਲ ਕਰ ਰਹੇ, ਕਿਸਾਨ ਵੀ ਆ, ਨੌਜਵਾਨ ਵੀ ਆ, ਦੇਸ਼ ਦੀ ਜਿਹੜੀ ਸਿਕਿਉਰਿਟੀ ਵੀ ਆ, ਔਰ ਰਿਸੋਰਸਿਸ ਨੂੰ ਬਚਾਉਣਾ ਕਿਸ ਤਰ੍ਹਾਂ, ਲੋਕਾਂ ਤੱਕ ਪਹੁੰਚਾਉਣਾ ਕਿਸ ਤਰ੍ਹਾਂ, ਇਹ ਸਾਰੀਆਂ ਗੱਲਾਂ। ਤੁਹਾਡਾ ਸਭ ਤੋਂ ਪਹਿਲਾ ਪੁਆਇੰਟ ਜਿਹੜਾ ਹੈਗਾ ਟੈਰਰਿਜ਼ਮ ਨੂੰ ਲੈ ਕੇ ਹੈਗੇ ਰਾਸ਼ਟਰ ਸਰਵਪ੍ਰਥਮ, ਉਸ ਤੋਂ ਪਹਿਲਾਂ ਵੀ ਇੱਕ ਤਸਵੀਰ ਹੈਗੀ ਹੈ ਕਵਰ ਪੇਜ ਜਿਹੜਾ ਹੈਗਾ, ਉਸ ਤੋਂ ਪੁਰਾਣੇ ਸਾਰੇ ਲੀਡਰ ਗਾਇਬ ਨੇ। ਕੀ ਗੱਲ, ਭਾਜਪਾ ਨੇ ਟਿਕਟ ਦੇਣ ਤੋਂ ਹੀ ਮਨਾ ਕਰਤਾ, ਫੋਟੋ ਛਾਪਣ ਤੋਂ ਹੀ ਮਨਾ ਕਰਤਾ? ਨਹੀਂ ਦੇਖੋ ਜੀ, ਇਹ ਤੇ ਡਿਬੇਟ ਆਪਾਂ ਉਸ ਟਿਕਟ ਦੇਣ ਤੇ ਜਾਂ ਨਹੀਂ, ਇਹ ਪਾਰਟੀ ਦਾ ਪ੍ਰੋਗਰਾਮ। ਨਹੀਂ ਨਹੀਂ, ਅਸੀਂ ਮੈਨੀਫੈਸਟੋ ਦੀ ਗੱਲ ਕਰ ਰਹੇ ਹਾਂ, ਮੈਨੀਫੈਸਟੋ ਇੱਕ ਬ੍ਰੈਂਡਿੰਗ ਹੁੰਦੀ ਹੈ ਨਾ? ਨਹੀਂ ਨਹੀਂ, ਬ੍ਰੈਂਡਿੰਗ ਸਿਰਫ ਨਰਿੰਦਰ ਮੋਦੀ ਰਹਿ ਗਿਆ ਨਾ, ਬਾਕੀ ਸਾਰੇ ਖਤਮ, ਮੋਸਟ ਪਾਪੂਲਰ ਲੀਡਰ, ਬਾਕੀ ਸਾਰੇ ਖਤਮ ਹੋ ਗਏ ਨਾ, ਤੋਂ ਸਟਰੋਂਗ ਨੇਤਾ, ਅਟਲ ਬਿਹਾਰੀ ਵਾਜਪੇਈ ਵੀ ਖਤਮ, ਅਡਵਾਨੀ ਵੀ ਖਤਮ, ਉਹਨਾਂ ਨੂੰ ਪਹਿਲਾਂ ਸਪੇਸ ਦਿੱਤਾ ਗਿਆ ਸੀ। ਹਾਂ, ਅਟਲ ਔਰ ਅਡਵਾਨੀ ਇੱਕ ਮਾਈਲਸਟੋਨ, ਉਹਨਾਂ ਦਾ ਇੱਕ ਬਹੁਤ ਲੰਬਾ ਸਫ਼ਰ ਰਿਹਾ ਭਾਰਤੀ ਰਾਜਨੀਤੀ 'ਚ, ਔਰ ਉਹਨਾਂ ਦਾ ਜਿਹੜਾ ਕੱਦ ਹੈ ਉਹਨੂੰ ਆਪੋਜੀਸ਼ਨ ਵੀ ਮੰਨਦੀ ਹੈ, ਦੁਨੀਆ ਵੀ ਮੰਨਦੀ ਹੈ, ਉਹ ਖਤਮ ਨਹੀਂ ਹੋ ਸਕਦੇ। ਮਿਸ਼ਨ ਇੰਡੀਆ, ਮਿਸ਼ਨ ਤੇ ਪਹਿਰਾ ਦੇ ਰਹੇ ਮੋਦੀ ਜੀ, ਮਿਸ਼ਨ ਇੰਡੀਆ ਕਿ ਮਿਸ਼ਨ ਮੋਦੀ ਆ? ਨਹੀਂ ਨਹੀਂ, ਮਿਸ਼ਨ ਇੰਡੀਆ ਮੋਦੀ ਦੁਆਰਾ, ਮੋਦੀ ਦੁਆਰਾ। ਹਾਂਜੀ ਰੋਪੜ ਸਾਹਿਬ, ਤੁਸੀਂ ਇਹਨਾਂ ਨੂੰ ਜੁਮਲਾ ਪੱਤਰ ਹੀ ਕਹੀ ਜਾਂਦੇ ਹੋ ਕਿ ਤੁਸੀਂ ਪਹਿਲਾਂ ਰਿਟਾਇਰ ਆਇਆ ਸੀਗਾ ਵੀ ਜੁਮਲਾ ਪੱਤਰ ਕਹਿ ਦੇਣਾ, ਇੱਕ ਤੁਸੀਂ ਕਹਿੰਦੇ ਮਾਫੀਨਾਮਾ ਬੋਲੀ, ਮਾਫੀਨਾਮਾ ਕਹਿਣ ਮੋਦੀ ਨੂੰ? ਨਹੀਂ, ਅਸੀਂ ਦੇਖੋ, ਅਸੀਂ ਜੁਮਲਾ ਪੱਤਰ ਅਸੀਂ ਕਾਹਨੂੰ ਕਹਿੰਦੇ ਹਾਂ, ਇਹ ਤਾਂ ਦੁਨੀਆ ਕਹਿੰਦੀ ਹੈ, ਕਿਉਂਕਿ ਔਰ ਇਹ ਖੁਦ ਕਹਿੰਦੇ ਆ, ਇਹਨਾਂ ਦੇ ਪ੍ਰਧਾਨ ਸਾਹਿਬ ਨੇ ਕਹਿਤਾ ਸੀ ਵੀ ਅਸੀਂ ਜੁਮਲੇ ਛੱਡੇ ਸੀ ਇਲੈਕਸ਼ਨ ਦੇ ਵਿੱਚ, ਕਹਿੰਦਾ ਜੁਮਲੇ ਛੱਡੇ ਜਾਂਦੇ ਆ। ਔਰ ਬਾਕੀ ਮੇਰੇ ਖਿਆਲ ਦੇ ਵਿੱਚ ਜਿਹੜੀ ਇਹਨਾਂ ਨੇ ਹੁਣ ਕੋਈ ਗੱਲ ਕੀਤੀ ਹੈ, ਉਹ ਮੈਨੂੰ ਤਾਂ ਉਹਦੇ 'ਚ ਕੋਈ ਨਵਾਂ ਲੱਗਦਾ ਨਹੀਂ, ਉਹੀ ਫਿਰ 370, ਉਹੀ 35, ਏ ਉਹੀ ਰਾਮ ਮੰਦਰ ਹੈ। ਅੱਛਾ, ਇੱਕ ਨਵੀਂ ਚੀਜ਼ ਜ਼ਰੂਰ ਰਿਹਾ ਹੈ ਵੀ ਇਹਨਾਂ ਨੇ ਇੱਕ ਮੋਹਰ ਬਣਾ ਲਈ ਵੀ ਉਹ ਜਿਹਦੇ ਮੋਹਰ ਲਾ ਕੇ ਸਰਟੀਫਿਕੇਟ ਦੇਣਗੇ ਉਹ ਰਾਸ਼ਟਰਵਾਦੀ, ਜਿਹੜਾ ਇਹਨਾਂ ਨੂੰ ਕੋਈ ਗੱਲ ਕਰੂਗਾ, ਇਹਨਾਂ ਦੇ ਖਿਲਾਫ਼ ਗੱਲ ਕਰੂਗਾ, ਇਹਨਾਂ ਨਾਲ ਕੋਈ ਬਹਿਸ 'ਚ ਪਊਗਾ, ਉਹ ਜਿਹੜਾ ਹੈਗਾ ਰਾਸ਼ਟਰਵਾਦੀ ਨਹੀਂ ਹੈ। ਤੁਸੀਂ ਇੰਦਰਾ ਗਾਂਧੀ ਦਾ ਨਾਰਾ ਚੱਕ ਲਿਆ ਅੱਗੇ ਜਾ ਕੇ ਹੁਣ 2019 ਦੇ ਵਿੱਚ, ਠੀਕ ਹੈ, ਇਹ 2047 ਤੱਕ ਪਹੁੰਚ ਗਏ, ਐਂ ਕਰੀ ਚੱਲੋ ਤੁਸੀਂ ਪਿੱਛੋਂ ਚੱਕ ਲਓ, ਅੱਗੇ ਚੱਲ ਜਾਣ, ਬਸ ਵਿੱਚ ਚਲੇ, ਜਨਤਾ ਸਾਰੀ ਖਰਾਬ ਹੋ ਜਾਵੇ। ਅਸੀਂ ਦੇਖੋ, ਗੱਲ ਇਹ ਹੈ ਵੀ ਕੀ ਇੰਦਰਾ ਗਾਂਧੀ ਦੀ ਕੋਈ ਕੰਟਰੀਬਿਊਸ਼ਨ ਨਹੀਂ ਸੀ ਇਸ ਦੇਸ਼ ਪ੍ਰਤੀ? ਗਰੀਬ ਦੀ ਗੱਲ ਕਰ ਰਿਹਾ ਮੈਂ, ਗਰੀਬ ਦੀ ਗੱਲ, ਜੇ ਗਰੀਬ ਦੀ ਗੱਲ ਸੀਗੀ ਤਾਂ ਜੇ ਗਰੀਬ ਦੀ ਗੱਲ ਤਾਂ ਕਾਂਗਰਸ ਨੇ ਕੀਤੀ ਕਿ ਸਰਦਾਰ ਮਨਮੋਹਨ ਸਿੰਘ ਗਰੀਬੀ ਨੂੰ ਦੂਰ ਕਰਨ ਵਾਸਤੇ ਨਰੇਗਾ ਲੈ ਕੇ ਨਹੀਂ ਆਏ, ਕਿ ਰਾਈਟ ਟੂ ਫੂਡ ਐਕਟ ਲੈ ਕੇ ਨਹੀਂ ਆਏ, ਔਰ ਉਹ ਲਾਗੂ ਨਹੀਂ ਕੀਤੇ, ਔਰ ਉਦੋਂ ਇਹੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਮਨਰੇਗਾ ਦਾ ਬੜੇ ਦਮਖਮ ਨਾਲ ਵਿਰੋਧ ਕਰਦੀ ਸੀ, ਔਰ ਇਸ ਕਰਕੇ ਉਹ ਜਿਹੜੇ ਗਰੀਬੀ ਦੂਰ ਕਰਨ ਵਾਸਤੇ ਪ੍ਰੋਗਰਾਮ ਲੈ ਕੇ ਵੀ ਆਉਂਦੇ, ਇੰਪਲੀਮੈਂਟ ਕੀਤੇ, ਔਰ ਉਹਨਾਂ ਦੇ ਰਿਜ਼ਲਟ ਵੀ ਆਏ। ਮੈਂ ਥੋੜਾ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਸਿਆਸਤ ਦੇ ਸੰਕਲਪ ਤੇ ਸਵਾਲ ਕਿਉਂ ਉੱਠਦੇ ਆ? ਸੰਕਲਪ ਤੇ ਸਵਾਲ ਇਸ ਲਈ ਉੱਠਦੇ ਆ ਕਿਉਂਕਿ ਵਾਅਦੇ ਬਹੁਤ ਕੀਤੇ ਜਾਂਦੇ, ਵਾਅਦੇ ਪੂਰੇ ਨਹੀਂ ਹੁੰਦੇ ਗੇ, ਹਾਲਾਂਕਿ ਜਿਹੜੇ ਬੁਲਾਰੇ ਹੁੰਦੇ ਉਹਨਾਂ ਨੂੰ ਜਵਾਬ ਦੇਣੇ ਬੜੇ ਔਖੇ ਹੁੰਦੇ ਆ। ਪਾਰਟੀ ਵਾਅਦੇ ਕਰਦੀ ਆ, ਬੁਲਾਰਿਆਂ ਨੂੰ ਉਸ ਨੂੰ ਸੇਵ ਕਰਨਾ ਹੁੰਦਾ, ਪਰ ਜੋ ਬੁਲਾਰਿਆਂ ਨੂੰ ਖੁਦ ਪਤਾ ਲੱਗ ਜਾਵੇ ਕਿ ਸਾਡੀ ਪਾਰਟੀ ਨੇ ਵਾਅਦੇ ਪੂਰੇ ਨਹੀਂ ਕੀਤੇ, ਤਾਂ ਉਹਨਾਂ ਨੂੰ ਇਮਾਨਦਾਰੀ ਦਿਖਾਉਣੀ ਪੈਂਦੀ ਹੈ ਕਿ ਸਾਰੀ ਕੋਈ ਵੀ ਪਾਰਟੀ ਵਾਅਦੇ ਪੂਰੇ ਨਹੀਂ ਕਰ ਸਕਦੇ। ਇਸ ਕਰਕੇ ਮੰਗ ਉੱਠ ਰਹੀ ਹੈ ਕਾਨੂੰਨੀ ਦਸਤਾਵੇਜ਼ ਕਿਉਂ ਨਹੀਂ ਬਣਦਾ ਮੈਨੀਫੈਸਟੋ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਚੋਣ ਮੈਨੀਫੈਸਟੋ ਵਿੱਚ ਕੀਤੇ ਵਾਅਦੇ ਪੂਰੇ ਕਰਨ ਲਈ ਸਿਆਸਤ ਦਾ ਰੋਡ ਮੈਪ ਕੀ ਹੈ? ਰਵਿੰਦਰ ਸਿੰਘ, ਆਮ ਆਦਮੀ ਦੇ ਲਈ ਇਸ ਮੈਨੀਫੈਸਟੋ 'ਚ ਕੁਝ ਨਜ਼ਰ ਆਉਂਦਾ ਤੁਹਾਨੂੰ? ਦੇਖੋ, ਸਭ ਤੋਂ ਪਹਿਲਾਂ ਤਾਂ ਇਸ ਮੈਨੀਫੈਸਟੋ ਨੂੰ ਜਦ ਤੁਸੀਂ ਪੜ੍ਹਦੇ ਹੋ, ਦੋਨੋਂ ਨੂੰ ਕੰਪੇਅਰ ਕਰਦੇ ਹੋ, 2014 ਵਾਲਾ ਤੇ
उन्हों का सफाया करके सिर्फ तीन लीडर्स के उपर कॉन्सनट्रेट किया मोदी गौरमेंट ने, मोदी राजनाथ सिंह अमित शाह जी। तो दूजी गल जिहड़ा 2014 का तुसी मैनीफेस्टो नूं जद पढ़ते हो उहदे च वाइब्रेंट पार्टीसपेशन इन डेमोक्रेसी सीगी, इंपावरमेंट ऑफ पीपल सीगी, क्वालिटी ऑफ लाइफ सीगी, प्राइस राइज़ नूं एजेंडा बनाया होया सीगा, अनइंपलॉयमेंट नूं एजेंडा बनाया होया सी, करप्शन नूं एजेंडा बनाया होया सीगा। पर जदों 5 सालां दे विच सारा क्लीयर नहीं कर पाई गौरमेंट, उसके उपर जीरो परफॉर्मेंस रही, तो यूटर्न जिहड़ा लेके आई है गौरमेंट वो नैशनल सिक्योरिटी ते लेके आई है। पहला पॉइंट जिहड़ा नैशनल सिक्योरिटी का गौरमेंट लेके आई है बीजेपी अपने मैनीफेस्टो के अंदर, उसके उपर ही बड़े वड्डे सवाल ने। जब इलेक्शन कमीशन अपनी प्रेस कॉन्फ्रेंस करके कहता है कि सेना के किते हुए किसी भी काम का कोई भी पोलीटिकल पार्टी लाहा नहीं लै सकती, तो किदा बीजेपी के मैनीफेस्टो के नैशनल सिक्योरिटी वाले कॉलम के लिखा होया कि असी सेना नू खुली छूट देवांगे, जिहड़ा असी पुराने टाइमां दे विच एयर स्ट्राइक कीती है सारा उन्होंने लिखता की करना चाहिए। मैं कहना चाहना कि इलेक्शन कमीशन नू कंप्लेंट बनती है, इहदी कंप्लेंट करोगे तुसी? बिल्कुल करांगे, असी बिल्कुल इहदे खिलाफ जावांगे। इह नैशनल जिहड़ा इलेक्शन कमीशन है उहदी हदायतां दी उलंघना है, इह संगल पत्र वी शिकायत पत्र बन जूगा फिर। बिल्कुल बिल्कुल बिल्कुल, तुसी आप देखो सरकार कोई भी वादा हो निंदी जाओ, बस तुहानू कुछ भी नहीं लगता इन्होंने कुछ किया? नहीं, इस तरह हैगा नहीं किया रहा है। एक काम तो बहुत वड्डा किया कि पट्ठा काफ़ी अर्थव्यवस्था का बिठा दिता, ये सारा कुछ सामने नहीं आया। जिमें जिमें क्योंकि असी सर्वे नहीं किए, जिहड़े सर्वे सरकारी एजेंसियां ने इंस्टीट्यूशन ने किए वो सामने आउण नहीं दिते, अंकड़े सामने नहीं आउण दिते। मैं जिहड़े साडे सामने आए आ हुण मैं उन्हां तों पढ़ रहा, बहुत ही हैरानी करन वाले आ। जी एस जिहड़ा इन्होंने नोटबंदी की है ना, उन्हें तो तबाही मचाई है, बहुत वड्डे पद्धर से तबाही मचाई है। पवंडी, सूरत, अहमदाबाद, छोट जिथे जिथे छोटे तो मीडियम तो माइक्रो जे एस एम एस सी कहेंदे ना, जिन्होंने समाल मीडियम तो माइक्रो एंटरप्राइजेज जिन्होंने कहेंदे आ, उन्हों का बहुत वड्डे पद्धर से तबाही मची है। और जो इसे करके सिर्फ एको बार लिखा गया नोटबंदी, नोटबंदी शब्द इस्तेमाल एक बार गगन चौहान तुहानू कह रहे हैं। मेरा सवाल यह है कि तुसी कहे सी नोटबंदी दे बाद पत्थरबाजी बंद हो जाएगी, अतवाद घटेगा, उही मुद्दा तुहाडा सब तो पहला बनया, इहदा मतलब नाकामियां तुसी दोनों मान लिया? नहीं नहीं, इस तरह होंदा है केपी जी, कई कई जिहड़ियां सरकार दीआं पॉलिसियां है 100% कई बार ਉਹਨੂੰ ਆਪਾਂ ਕਾਮਯਾਬ ਨਹੀਂ ਮੰਨ ਸਕਦੇ। ਇਹ ਫੇਲ ਹੋ ਗਏ ਨਾ ਨੋਟਬੰਦੀ ਤੇ, ਫੇਲ ਹੋਇਆ ਨਹੀਂ ਕਹਿ ਸਕਦੇ। ਨੋਟਬੰਦੀ ਜਸ਼ਨ ਕਿਉਂ ਨਹੀਂ ਮਨਾ ਰਹੇ ਫਿਰ ਤੁਸੀਂ? ਨਹੀਂ ਨਹੀਂ, ਜਸ਼ਨ ਕਿਉਂ ਨਹੀਂ ਮਨਾ ਰਹੇ? ਕਾਮਯਾਬੀ ਵੀ ਸ਼ਾਮਿਲ ਕਰੋ ਨਾ, ਬ੍ਰਾਂਡ ਬ੍ਰਾਂਡਿੰਗ ਕਰੋ ਉਹਦੀ, ਵੀ ਅਸੀਂ ਸਹੀ ਬਾਤ ਮੈਨੀਫੈਸਟੋ ਚ ਕਿਹਾ, ਜਿਸ ਤਰ੍ਹਾਂ ਜੀਐਸਟੀ ਵਾਲੀ ਗੱਲ ਹੈ ਉਹ ਵੀ ਇਕਨੋਮਿਕ ਜਿਹੜੇ ਰਿਫਾਰਮਸ ਨਾਲ ਰਿਲੇਟਡ ਹੈ, ਉਹ ਚ ਕਿਹਾ ਵੀ ਹੋਰ ਫਲੈਕਸੀਬਲ ਇਹਨੂੰ ਕਰਾਂਗੇ, ਇੱਥੇ ਅਗਰ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਤਾਂ ਉਹਨੂੰ ਦੂਰ ਕੀਤੀਆਂ ਜਾਊਂ, ਯਾਨੀ ਬਿਨਾਂ ਤਿਆਰੀ ਦੇ ਲਾਉਂਚ ਕੀਤਾ। ਮੈਂ ਕਹਿੰਦਾ ਵੀ ਨਹੀਂ ਨਹੀਂ, देखो एक प्रोसेस है गगन जी, हिट एंड ट्रायल कर लेना भाई, प्रोसेस लागे देख जावांगे। आ देखो काम है जिहड़ियां नाकामियां सरकार दीआं उहनूं उजागर नहीं, असीं तां उजागर कर रहे, उजागर कर रहे, तुसीं क्यों नहीं एडमिट करदे पे? तुसीं कहो नोटबंदी दे नाकाम होए सी, गल खत्म हो गई, आपां अगे तुर गए। नोटबंदी आपां सिविल कोर्ट ते आईए, जिहड़ा मकसद सी हो सकदा पूरी तरह फुलफिल ना होया होवे, इह मन लैणे बड़ा गोलमोल जवाब दिंदे कंग साहब, पर जिस दी मजबूरी क्यों तुहानूं कंग साहब? करप्शन दी गल कीती मेरे दोस्त ने, आम आदमी पार्टी जिथे तक फुलफिल हो गया, पहली सरकार है गगन जी यूनिफॉर्म सिविल कोड लागू करांगे, गैर कानूनी घुसपैठ रोकांगे, कानूनी घुसपैठ भी होंदी है कोई, नागरिकता सोध बिल पास करांगे, ये की है?
मैनू लगता कि देखो जे सारे इस गल नूं भी जोड़ के तुसीं बाकी दियां दे नाल भी जोड़ के देखो कि जिहड़ी धारा 370 खत्म करांगे 35 पिछली बारी भी सी 35 पिछली बारी नहीं सी वो जोड़ दिता कि 35 इहनूं भी खत्म करांगे इहदे उल्ट इस गल का भी बोले कि जी कांग्रेस ने यह गल कही है कि असी 124 खत्म करांगे जी देशद्रोही वाली उन्होंने लगा कि यह तो बहुत ही ज़्यादा देश के दे मतलब खराब चीज़ आ रही है और ये तो पुलिस के आर्मी के नाल धक्का जो दूसरी उन्होंने कहा कि असी आर्म्ड फोर्सेज का जरा एक्ट भी बदलेंगे हाँ हाँ आप उन्होंने बदलेंगे वो भी उन्होंने बड़े है मैनू ये लगता कि जी देखो BJP की सब तो वड्डी महारत जी गल की सी क्योंकि अज के दिन के उत्ते सामने एक्सप्रैस जी नहीं उस पद्धर से हो सकती सी उन्हां दी महारत इस गल की है देशभगती पोलराइजेशन मंदिर कश्मीर देश नूं कि असी छड्डांगे नहीं उस किस्म की मानसिकता जी है पाकिस्तान ये सारिया चीज़ों जी लिया के जी तुम हूँ गल कह रहे हैं कि नैशनल सिक्योरिटी की गल क्यों नहीं करे नैशनल सिक्योरिटी की गल वो इस करके करे कि किकबैक्स तो उन्होंने ही आदि सारिया सब तो वह वड्डा बजट जाऊगा वड्डा है रफाल अजे एक आ जो जो सिक्योरिटी के नाते जिन्ना वो क्योंकि ये एक प्रोफेसर मनजीत सिंह आत्मनिर्भर शब्द के लिए आप अंग्रेजी विच सेल्फ डिपेंडेंट यूज करते हैं शायद आत्मनिर्भर लिए सेल्फ सफिशिएंट सेल्फ सफिशिएंट जो तो बीजेपी अपने मैनिफेस्टो नूं अंग्रेजी विच लिखती है तो डिफेंस विच लिखती है सेल्फ रिलायंस आओ आत्मनिर्भरता थी ये कौन सा भी रिलायंस ज्यादा नेड़ता हैगी है थोड़ी एक नए भारत की ओर दसवां पेज है दसवें पेज से एक पैरा शुरू होता है एक नए भारत की ओर पढ़ने दे सकते हो लिखा गया पिछले 5 वर्षों में यानी इन लास्ट 5 ईयर्स श्री नरेंद्र मोदी एक निरंतर गतिशील सरकार के रूप में आर्थिक स्थिरता की पुनर्स्थापना सुशासन के दूरगामी व दीर्घकालिक संरचना के निर्माण देश की आंतरिक और बाह्य सुरक्षा के लिए एक स्पष्ट दृष्टिकोण तथा भौतिक और सामाजिक बुनियादी ढांचे के निर्माण करते हुए समाज के अंतिम पायदान पर खड़े लोगों की व्यापक सुरक्षा की अपनी नीति पर अडिग रहेंगे पिछले 5 वर्षों में अडिग रहेंगे या तो अगले 5 साल छेगा या पिछले 5 साल चल रही है इस क्लियर ही नहीं हो पिछले गलती ना ला बैठे क्लैरिकल इस तरह हो सकता है हां यानी प्रूफ रीड भी नहीं किया मंशा किया गया तुसी अपने मैनिफेस्टो प्रूफ रीड का करा ले मिस्टेक है या पॉलिटिकली मिस्टेक है नहीं जितना तुसी इलीगल घुसपैठ दी गल कीती ये बांग्लादेश जेड़ा अपना वेस्ट बंगाल है ये जेन्युइन प्रॉब्लम है इलीगल लोग बहुत सारे आंदे हैं इस करके इनू मेंशन कीता गया कश्मीर इशू बहुत पुराना है कोई नवी गल नहीं राम मंदिर 89 तो इशू है लोगों से लिया गया पार्टी के एजेंडे से रहा है मैं उन्होंने मुनकर किस तरह हो सकता नहीं तो फिर ये भी दस दें 2047 तक रखोगे राम मंदिर मुद्दा कि 2022 तक कमिटमेंट ये भी थोड़ा जिहा कारण है ना क्लियर देखो ओदा प्रोसेस देखो चल रहा कोर्ट च ऑलरेडी 2014 जोर जबरदस्ती नहीं बनना राम मंदिर कंसेंसस ना बनना कानूनी तरीके नाल बनना ये सरकार ने या पार्टी ने अपनी जिहड़ियां कमिटमेंट पुरानी दोहराइया है आपां उन्हां नूं उन्हां ने चक लिए सारियां इस करके नैशनल सिक्योरिटी एक मुद्दा है क्योंकि साडे जवान रोजाना शहीद हो रहे बॉर्डर से इस करके साडी प्रायोरिटी होनी चाहिए आ जिहड़ी डिफेंस की गल की डिफेंस रिलायंस की गल की डिफेंस सैक्टर है ओनू आत्मनिर्भर बनाउण दी लोड़ हैगी आ इह ते तुसीं मन्नो रिलायंस शब्द नाल जुड़ के बने ओ चलो ओनू तुसीं कमेंट कितना करना है ओ तुहाडी अपनी प्रायोरिटी है जवाब भी असीं दे पता नहीं क्यों ए तो सिर्फ सवाल एक सिर्फ लिखे हुए थे लेकिन डिफेंस सैक्टर नू जरूरत है आत्मनिर्भर बनाउणा और नवी टेक्नोलॉजी दे हथियार मुहैया देश दी आ जिहड़ी हां जी अरविंद बोलो एक मिनट मेरा मेरे साडी सरकार दे रखंदे एक मिनट हां साहब जी 2014 दे विच इहदी लोड़ नहीं सी दा मतलब इहदा मतलब 2014 च मुल्क दे विच बहुती ज्यादा शांति सीगी जिस तरह परिस्थितियां बन डिफेंस फोर्सेस का मुद्दा चक के खुद डिफेंसिव हो
ਨਹੀਂ ਨਹੀਂ ਡਿਫੈਂਸ ਫੋਰਸਿਸ ਦਾ ਮਤਲਬ ਤਾਂ ਇਹੀ ਬੰਦਾ ਨਾ ਡਿਫੈਂਸ ਫੋਰਸਿਸ ਦਾ ਮੁੱਦਾ ਵੀ ਸਾਡੇ ਲਈ ਬਹੁਤ ਅਹਿਮ ਹੈ ਇਸ ਮੁਲਕ ਲਈ ਬੜਾ ਅਹਿਮ ਹੈ ਇਸ ਕਰਕੇ ਇਹ ਚ ਮੈਂਸ਼ਨ ਹੈ ਚਲੋ ਮੈਂ ਡਿਫੈਂਸਿਵ ਹੋ ਸਕਦਾ ਮੈਂ ਬ੍ਰੇਕ ਲੈ ਲਵਾਂ ਰਵਿੰਦਰ ਨਾਲ ਆਉਂਦੇ ਹਾਂ ਜੀ ਰਵਿੰਦਰ ਜੀ ਬ੍ਰੇਕ ਲੈ ਲਵਾਂ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਬਹੁਤ ਸਾਰੇ ਇਸ਼ੂਸ ਹੈਗੇ ਜੋ ਪ੍ਰਸਮ ਮਜੀਤ ਨੇ ਗੱਲ ਕਹੀ ਆ ਕਿ ਇਹਨਾਂ ਨੂੰ ਮਹਾਰਤ ਹਾਸਲ ਹੈਗੀ ਆ ਮਹਾਰਤ ਹਾਸਲ ਹੈਗੀ ਆ ਤਾਂ ਹੀ ਅਸੀਂ ਨੈਸ਼ਨਲ ਸਿਕਿਉਰਿਟੀ 'ਤੇ ਚਰਚਾ ਕਰਦੇ ਪਏ ਹਾਂ ਅਸੀਂ ਨਾ ਹੈਲਥ 'ਤੇ ਗੱਲ ਕਰਦੇ ਪਏ ਨਾ ਐਜੂਕੇਸ਼ਨ 'ਤੇ ਗੱਲ ਕਰਦੇ ਪਏ ਨਾ ਗਰੀਬੀ 'ਤੇ ਗੱਲ ਕਰਦੇ ਪਏ ਨਾ ਬੇਰੁਜ਼ਗਾਰੀ 'ਤੇ ਗੱਲ ਕਰਦੇ ਪਏ ਹਾਂ ਇਸ ਲਈ ਮਹਾਰਤ ਹਾਸਲ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ ਹਾਂ ਚੋਣ ਮੈਨੀਫੈਸਟੋ 'ਚ ਕੀਤੇ ਵਾਅਦੇ ਪੂਰੇ ਕਰਨ ਲਈ ਸਿਆਸਤ ਦਾ ਰੋਡ ਮੈਪ ਕੀ ਹੈ ਪ੍ਰੋਫੈਸਰ ਮਨਜੀਤ ਸਿੰਘ ਇਸ ਪੂਰੇ ਮੈਨੀਫੈਸਟੋ 'ਚ 50 ਪੇਜਾਂ 'ਚ ਜਿਹੜੇ ਅਸਲ ਮੁੱਦੇ ਹੈਗੇ ਆ ਉਹ ਕਿੰਨੇ ਕੁ ਨਜ਼ਰ ਆਉਂਦੇ ਆ ਰੁਜ਼ਗਾਰ ਦਾ ਜਿਹੜਾ ਮੁੱਦਾ ਹੈਗਾ ਰੁਜ਼ਗਾਰ ਸ਼ਬਦ ਹਾਲਾਂਕਿ 12 ਜਾਂ 13 ਵਾਰ ਇਸਤੇਮਾਲ ਹੈ ਪਰ 2014 'ਚ ਜਿਹੜੇ 2 ਕਰੋੜ ਰੁਜ਼ਗਾਰ ਹਰ ਸਾਲ ਦੀ ਗੱਲ ਸੀਗੀ ਉਹ ਗਿਣਤੀ ਇਸ ਵਾਰ ਕਿਤੇ ਵੀ ਨਹੀਂ ਹੈਗੀ ਮੇਰਾ ਖਿਆਲ ਹੈ ਗਗਨਦੀਪ ਨਹੀਂ ਕਰ ਸਕਣਗੇ ਕਿਉਂਕਿ ਤੁਸੀਂ ਮੋਦੀ ਜੀ ਦਾ ਦੇਖਿਆ ਜਿਵੇਂ ਉਹਨਾਂ ਨੇ ਚਿਹਰੇ ਤੋਂ ਮੈਨੂੰ ਲੱਗ ਰਿਹਾ ਸੀ ਜਿਵੇਂ ਬਹੁਤ ਥੱਕਿਆ ਅਤੇ ਹਾਰਿਆ ਚਿਹਰਾ ਮੋਦੀ ਜੀ ਮੋਦੀ ਨਹੀਂ ਸੀ ਬੋਲਿਆ ਉਹਨਾਂ ਦੇ ਅੰਦਰੋਂ ਨਹੀਂ ਜਿਵੇਂ ਇੱਕ ਨਵੇਂ ਅਸੀਂ ਡੈਕਲੇਮੇਸ਼ਨ ਕੰਟੈਸਟ ਦੇ ਵਿੱਚ ਜਾਂਦੇ ਹਾਂ ਨਾ ਅਤੇ ਉਹਦੇ 'ਚ ਉਹ ਜਿਹੜੀ ਰਟਿਆ ਰਟਾਇਆ ਜਿਹੜਾ ਹੁੰਦਾ ਸੀ ਸਾਨੂੰ ਇਹ ਹੁੰਦਾ ਸੀ ਕਿਤੇ ਭੁੱਲ ਨਾ ਜਾਵੇ ਲੱਤਾਂ ਵੀ ਕੰਬਦੀਆਂ ਸੀ ਅਤੇ ਪਰ ਬੋਲੀ ਜਾਂਦੇ ਸੀ ਅਤੇ ਆਪਣਾ ਜਾਪਦਾ ਪੂਰਾ ਕਰਕੇ ਆ ਜਾਂਦੇ ਕਿਤੇ ਇਹ ਵੀ ਲੱਗਿਆ ਕੰਫੀਡੈਂਸ ਲੈਵਲ ਵੀ ਲੋਅ ਸੀਗਾ ਉਹ ਇਸੇ ਕਰਕੇ ਕਿਉਂਕਿ ਜਦੋਂ ਵਿਕਾਸ ਦੀ ਗੱਲ ਕਰੋਗੇ ਤਾਂ ਉੱਥੇ ਪੈਰ ਥਰਥਰਾਉਂਦੇ ਆ ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਜਿੱਥੇ ਤੱਕ ਵਿਗਾੜ ਦੀ ਗੱਲ ਆ ਉਹ ਬਥੇਰੀ ਵੱਸ ਦੀ ਗੱਲ ਹੈਗੀ ਉੱਥੇ ਤਾਂ ਛਾਲਾਂ ਮਾਰ ਕੇ ਹੱਥ ਖੜੇ ਕਰਕੇ ਜਿਵੇਂ ਮੇਰਾ ਵੀ ਜੀ ਕਰਦਾ ਕਦੀ ਮੈਂ ਵੀ ਹੱਥ ਖੜੇ ਕਰਕੇ ਕਰਾਂ ਗੱਲ ਉਸ ਕਿਸਮ ਦਾ ਵਿਗਾੜ ਦਾ ਕੀ ਮਤਲਬ ਆ ਲੋਕਾਂ ਨੂੰ ਲੜਾਉਣਾ ਹਿੰਦੂ ਸਿੱਖ ਦੀ ਗੱਲ ਕਰਨੀ ਮੁਸਲਿਮ ਹਿੰਦੂ ਮੁਸਲਮਾਨ ਦੀ ਗੱਲ ਕਰਨੀ ਜਿਹੜਾ ਤੁਸੀਂ ਉਹ ਸਿਟੀਜ਼ਨਸ਼ਿਪ ਬਿੱਲ ਦੀ ਗੱਲ ਕਰਨੀ ਕੀ ਹੈ ਲੋਕਾਂ ਦਾ ਉਹ ਸਾਰਾ ਨੌਰਥ ਈਸਟ ਦਾ ਕਹਿੰਦੇ ਜੀ ਕੋਈ ਨਹੀਂ ਅਸੀਂ ਤਾਂ ਲੈ ਕੇ ਆਵਾਂਗੇ ਜ਼ੋਰ ਸ਼ੋਰ ਨਾਲ ਕਸ਼ਮੀਰ ਦੇ ਉੱਤੇ ਮੁੱਦੇ ਨੂੰ ਲਿਆ ਕੇ ਪਖਾ ਕੇ ਆਪਣੀਆਂ ਵੋਟਾਂ ਦਾ ਦੇਸ਼ ਦੇ ਵਿੱਚ ਕਰਨ ਦਾ ਦੇਸ਼ ਭਗਤੀ ਦੇ ਜਿਹੜੇ ਜੋਸ਼ੋ ਖਰੋਸ਼ ਨਾਲ ਉਹਦੇ 'ਤੇ ਉਹਨਾਂ ਦੀ ਪੂਰੀ ਮਹਾਰਤ ਆ ਕਿਉਂਕਿ ਜੋ ਜਿਸ ਪ੍ਰਿਸ਼ਠ ਭੂਮੀ 'ਚੋਂ ਆਏ ਹੋਏ ਆ ਰਹੇ ਸੀ ਤੁਸੀਂ ਫਿਰ ਉੱਥੇ ਆ ਗਏ ਹਾਂਜੀ ਅਸੀਂ ਵਾਰ ਵਾਰ ਜ਼ਮੀਨੀ ਹਕੀਕਤ ਵਾਲੇ ਮੁੱਦਿਆਂ ਨੂੰ ਲੈ ਕੇ ਜਾਂਦੇ ਆ ਤੁਸੀਂ ਫਿਰ ਉੱਥੇ ਆਏ ਮੈਂ ਤੁਹਾਨੂੰ ਨਾਲ ਚੱਕਰ ਦਾ ਪਿਆ ਨਹੀਂ ਮੈਨੂੰ ਲੱਭਿਆ ਨਹੀਂ ਹੁਣ ਜਿਸ ਤਰ੍ਹਾਂ ਪਿਛਲੀ ਉਹਨਾਂ ਨੇ ਕਿਹਾ 75 ਨਵੇਂ ਮੈਡੀਕਲ ਪੋਸਟ ਮੈਡੀਕਲ ਕਾਲਜ ਖੋਲੇ ਜਾਣਗੇ ਮੈਡੀਕਲ ਕਾਲਜ ਕਿਹਾ ਨਾ ਇਹਨਾਂ ਨੇ ਹਰ ਇੱਕ ਘਰ 'ਚ ਪਖਾਨੇ ਹੋਣਗੇ 90% ਟੀਚਾ ਪ੍ਰਾਪਤ ਕੀਤਾ ਗਿਆ ਨਹੀਂ ਨਹੀਂ ਸੁਣੋ ਜਿਹੜੀ ਇਹਨਾਂ ਨੇ ਕਹੀ ਐਜੂਕੇਸ਼ਨ ਮੈਡੀਕਲ ਬਾਰੇ ਕਾਲਜਾਂ ਦੀ ਲੋੜ ਨਹੀਂ ਜਿਹੜੇ ਪਹਿਲਾਂ ਕਾਲਜ ਆ ਉਹ ਤਾਂ ਬੰਦ ਹੋ ਰਹੇ ਆ ਉੱਥੇ ਦੇ ਡਾਕਟਰ ਹੈ ਨਹੀਂ ਜਿੱਥੇ ਮਸ਼ੀਨਰੀ ਹੈਗੀ ਉੱਥੇ ਉਹਨਾਂ ਨੂੰ ਡਾਕਟਰ ਹੈ ਨਹੀਂ ਸਵਾਲ ਇਹ ਹੈਗਾ ਕਿ ਜਿਹੜਾ ਮੈਡੀਕਲ ਐਜ ਇਸ ਹਿੰਦੁਸਤਾਨ ਦਾ ਸਿਸਟਮ ਹੈ ਜਿੱਥੇ ਗਰੀਬ ਨੇ ਜਾਣਾ ਉਹਨੂੰ ਤੁਸੀਂ ਰੀਵਾਈਟਲਾਈਜ਼ ਕਰੋ ਉਹਦੇ 'ਚ ਪੰਪ ਜਿਹੜੇ ਡਾਕਟਰਾਂ ਦੀਆਂ ਭਰਤੀਆਂ ਕੁਆਲੀਫਾਈਡ ਡਾਕਟਰਾਂ ਦੀਆਂ ਭਰਤੀਆਂ ਕਰੋ ਇਨਸ਼ੋਰ ਕਰੋ ਕਿ ਪਿੰਡਾਂ ਤੱਕ ਉੱਥੇ ਡਾਕਟਰ ਮਿਲਣ ਕਿਤੇ ਪਿੰਡਾਂ ਦੇ ਡਾਕਟਰ ਹੈ ਨਹੀਂ ਜਿਹੜੀ ਐਜੂਕੇਸ਼ਨ ਦੀ ਹੈ ਐਜੂਕੇਸ਼ਨ ਦੀ ਤੁਹਾਨੂੰ ਪਤਾ UGC ਨੂੰ ਵਾਈਂਡ ਅਪ ਕਰਨ ਵਾਲੇ ਨੂੰ ਫਿਰਦੇ ਸੀਗੇ ਬਿਲਕੁਲ ਉਸ ਨੂੰ ਖਤਮ ਕਰਕੇ ਇੱਕ ਹੋਰ ਹੀ ਕਮਿਸ਼ਨ ਜਿਹਾ ਬਣਾਉਣਾ ਚਾਹੁੰਦੇ ਸੀ ਉੱਥੇ ਉਸ ਨੂੰ ਹੁਣ ਗ੍ਰਾਂਟ ਕਮਿਸ਼ਨ ਨਹੀਂ ਰਹਿਣ ਦਿੱਤਾ ਇੱਕ ਏਜੰਸੀ ਲੈਣ ਦੀ ਹੈ ਜਿਹੜੀ ਫਾਈਨੈਂਸਿੰਗ ਏਜੰਸੀ ਹੋਊਗੀ ਉਹਦੇ ਤੋਂ ਮੇਰਾ ਮਤਲਬ ਇਹ ਮੈਂ ਮੋਟੇ ਤੌਰ 'ਤੇ ਇਹ ਕਹਿੰਦਾ ਕਿ ਜਿੱਥੋਂ ਤੱਕ ਐਜੂਕੇਸ਼ਨ ਦਾ ਕਾਂਗਰਸ ਨੇ ਤਾਂ ਚਲੋ ਵਾਅਦਾ ਕਰਤਾ ਕਿ ਅਸੀਂ 6% GDP ਦਾ ਦਿਆਂਗੇ ਅਸੀਂ ਮੈਡੀਸ ਜਿਹੜਾ ਹੈਲਥ ਦਾ ਵੀ ਬਜਟ ਦੁੱਗਣਾ ਕਰਾਂਗੇ ਇਹੋ ਜਿਹੇ ਕੋਈ ਵਾਅਦੇ ਨਹੀਂ ਇਹਦੇ 'ਚ ਹੈਗੇ ਉਹ ਇਹ ਜਨਰਲ ਗੱਲਾਂ ਜ਼ਰੂਰ ਆ ਕਾਲਜ ਖੋਲਾਂਗੇ ਇਹ ਕਰਾਂਗੇ ਕੰਗ ਸਾਹਿਬ ਸਭ ਕਾ ਸਾਥ ਸਭ ਕਾ ਵਿਕਾਸ ਖਤਮ ਹੋ ਗਈ ਬਾਤ ਸਭ ਕਾ ਸਾਥ ਸਭ ਕਾ ਵਿਕਾਸ ਦੇ ਏਜੰਡੇ ਨੂੰ ਲੈ ਕੇ ਇਸ ਸਰਕਾਰ ਨੇ ਪਿਛਲੇ 5 ਸਾਲ 'ਚ ਕੰਮ ਕੀਤਾ ਹੈ ਉਹਨੂੰ ਅੱਗੇ ਵਧਾਵਾਂਗੇ ਜਿੱਥੋਂ ਤੱਕ ਮੈਡੀਕਲ ਦੀ ਗੱਲ ਕੀਤੀ ਇਹ 'ਚ ਕਲੈਰਿਟੀ ਕਲੀਅਰਲੀ ਅੱਜ ਕਿਹਾ ਗਿਆ 1400 ਦੇ ਪਿੱਛੇ ਇੱਕ ਡਾਕਟਰ ਦੀ ਅਪੁਆਇੰਟਮੈਂਟ ਹੋਊਗੀ ਔਰ ਕਿਸਾਨ ਫਾਰਮਰ ਸੈਕਟਰ 25 ਲੱਖ ਕਰੋੜ ਤੱਕ ਜਿਹੜਾ ਬਜਟ ਦਾ ਪ੍ਰੋਵੀਜ਼ਨ ਰੱਖਣਾ ਆਉਣ ਵਾਲੇ ਟਾਈਮ 'ਚ ਉਸ ਸੈਕਟਰ ਨੂੰ ਇਰੀਗੇਸ਼ਨ ਡਿਪਾਰਟਮੈਂਟ ਨੂੰ ਹੋਰ ਇੰਪਰੂਵ ਕੀਤਾ ਜਾਊਗਾ ਬੁਨਿਆਦੀ ਢਾਂਚੇ ਨੂੰ ਕਿਸ ਤਰੀਕੇ ਨਾਲ ਇੰਪਰੂਵ ਹੋਰ ਕੀਤਾ ਜਾ ਸਕਦਾ ਜਿਸ ਤਰ੍ਹਾਂ ਸੜਕਾਂ ਹਾਈਵੇ ਬਹੁਤ ਅੱਛੀਆਂ ਬਣੀਆਂ ਇਹਨੂੰ ਹੋਰ ਸਪੀਡ ਨਾਲ ਬਣਾਇਆ ਜਾਵੇ ਇਹ ਸਾਰੀਆਂ ਚੀਜ਼ਾਂ ਮੈਂਸ਼ਨ ਹੈ ਉਹ ਬਹੁਤ ਲੰਬੀ ਲਿਸਟ ਹੈ 75 ਜਿਵੇਂ ਕੰਗ ਸਾਹਿਬ ਜਿਵੇਂ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ ਗਡਕਰੀ ਸਾਹਿਬ ਦੀ ਤਾਰੀਫ ਤੁਹਾਡੇ ਪੂਰੇ ਮੰਤਰੀ ਮੰਡਲ ਵਿੱਚ ਸਭ ਤੋਂ ਜ਼ਿਆਦਾ ਹੋ ਰਹੀ ਹੈ ਗਡਕਰੀ ਸਾਹਿਬ ਵਾਂਗੂ ਮੋਦੀ ਸਾਹਿਬ ਦੀ ਤਾਰੀਫ ਕਿਉਂ ਨਹੀਂ ਹੋ ਰਹੀ ਨਹੀਂ ਨਹੀਂ ਗਡਕਰੀ ਸਾਹਿਬ ਮੋਦੀ ਸਾਹਿਬ ਦੀ ਕੈਬਨਿਟ ਦਾ ਇੱਕ ਬੜਾ ਇੰਪੋਰਟੈਂਟ ਹਿੱਸਾ ਹੈ ਔਰ ਇਹਦੇ 'ਚ ਕੋਈ ਮੈਨੂੰ ਵੀ ਹਿਚਕ ਨਹੀਂ ਹੈ ਉਹਨਾਂ ਦਾ ਜਿਹੜਾ ਕੰਮ ਹੈ ਉਹ ਸਭ ਤੋਂ ਟੌਪ ਰਿਹਾ ਹੈ ਆਪਣੇ ਡਿਪਾਰਟਮੈਂਟ 'ਚ ਉਹ ਪੂਰੀ ਟਰਾਂਸਪੇਰੈਂਸੀ ਨਾਲ ਰਿਹਾ ਹੈ ਪੂਰੀ ਜ਼ਿੰਮੇਵਾਰੀ ਨਾਲ ਰਿਹਾ ਹੈ ਔਰ ਸਭ ਤੋਂ ਵੱਧ ਜਿਹੜਾ ਹੈਗਾ ਦਿੱਖ ਕਰਕੇ ਦਿਖਾਇਆ ਉਹਦੇ 'ਚ ਕੋਈ ਦੋ ਰਾਏ ਨਹੀਂ ਹੈ ਗਡਕਰੀ ਸਾਹਿਬ ਦੀ ਤਾਰੀਫ ਕਰਨਾ ਚਾਹੋਗੇ ਗਡਕਰੀ ਸਾਹਿਬ ਇੱਕ ਮਿੰਟ ਨਹੀਂ ਤੁਸੀਂ ਤਾਂ ਕਰ ਰਹੇ ਹੋ ਤੁਸੀਂ ਤਾਂ ਕਰਨੀ ਹੈ ਬਿਲਕੁਲ ਕਰਾਂਗੇ ਜੀ ਜੇ ਉਹਨਾਂ ਨੇ ਕੰਮ ਫਿਰ ਅਗਲਾ ਪ੍ਰਧਾਨ ਮੰਤਰੀ ਗਡਕਰੀ ਸਾਹਿਬ ਹੋਣੇ ਚਾਹੀਦੇ ਪ੍ਰਧਾਨ ਮੰਤਰੀ ਮੋਦੀ ਹੋਣੇ ਚਾਹੀਦੇ ਦੇਖੋ ਇਹ ਤਾਂ ਇਹਨਾਂ ਦੀ ਪਾਰਟੀ ਦਾ ਮਾਮਲਾ ਹੈ ਜੀ ਉਹਦੇ 'ਚ ਅਸੀਂ ਤੁਸੀਂ ਕੀ ਸੋਚਦੇ ਹੋ ਵੋਟਰ ਵੀ ਹੋ ਨਾ ਤੁਸੀਂ ਨਹੀਂ ਨਹੀਂ ਅਸੀਂ ਵੋਟਰ ਤਾਂ ਅਸੀਂ ਤਾਂ ਦੇਖੋ ਕਰ ਰਹੇ ਹਾਂ ਅਸੀਂ ਬਿਲਕੁਲ ਅਸੀਂ ਤਾਂ ਕਾਂਗਰਸ ਦੀ ਗਡਕਰੀ ਸਾਹਿਬ ਨਹੀਂ ਚਾਹੀਦੇ ਨਹੀਂ ਨਹੀਂ ਗਡਕਰੀ ਸਾਹਿਬ ਨੂੰ
ਪਰ ਇਦਾਂ ਦੀ ਦੇਖੋ ਮੈਂ ਨਾ ਜਿਹੜੀ ਇੱਕ ਗੱਲ ਕਰਦਾ ਜਿਵੇਂ ਸਾਡੇ ਕੰਗ ਸਾਹਿਬ ਗੱਲ ਕਰਦੇ ਆ ਬਿਲਕੁਲ ਇਹ ਕੋਈ ਕਿਸੇ ਸਿੱਟੇ ਤੇ ਨਹੀਂ ਪਹੁੰਚ ਰਹੇ ਜਿਵੇਂ ਦੇਖੋ ਇਹਨਾਂ ਦੀ ਬਿਲਕੁਲ ਜਿਵੇਂ ਗੱਲ ਸਾਡੇ ਐਂਕਰ ਸਾਹਿਬ ਨੇ ਚੱਕੀ ਹੈ ਵੀ ਰੋਜ਼ਗਾਰ ਦੀ ਗੱਲ ਪਹਿਲਾਂ 2 ਕਰੋੜ ਦਾ ਵਾਅਦਾ ਕਰਤਾ ਐਤਕੀ ਉਹ 2 ਕਰੋੜ ਖਤਮ ਹੋ ਗਿਆ ਔਰ ਜਦੋਂ ਪਾਰਲੀਮੈਂਟ 'ਚ ਜਵਾਬ ਦੇਣ ਦੀ ਗੱਲ ਆਉਂਦੀ ਆ ਇੰਨੇ ਆਟੋ ਪੈ ਗਏ ਇੰਨੇ ਸਾਈਕਲ ਪੈ ਗਏ ਇੰਨੇ ਰਿਕਸ਼ੇ ਪੈ ਗਏ ਉਹਨਾਂ ਨੂੰ ਅਸੀਂ ਰੁਜ਼ਗਾਰ ਦੱਸਣ ਲੱਗ ਗਏ ਇੰਨੇ ਪਕੌੜੇ ਬਣਾਉਣ ਲੱਗ ਗਏ ਇਸ ਕਰਕੇ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ ਦੇਸ਼ ਦੀ ਆਰਥਿਕ ਵਿਵਸਥਾ ਨੂੰ ਇਹਨਾਂ ਨੇ ਢਾਪ ਚਾਹੀ ਹੈ ਜਿੰਨੇ ਸਾਡੇ ਇੰਸਟੀਟਿਊਸ਼ਨ ਸੀ ਉਹਨਾਂ ਨੂੰ ਇਹਨਾਂ ਨੇ ਢਾਪ ਚਾਹੀ ਹੈ ਈਵਨ ਆਰਬੀਆਈ ਨੂੰ ਨਹੀਂ ਬਖਸ਼ਿਆ ਇਹ ਆਰਬੀਆਈ ਤੋਂ ਵੀ ਜਿਹੜਾ ਹੈਗਾ ਜੇ ਉਹਨੇ ਗਵਰਨਰ ਨੇ ਮਨਾ ਕਰਤਾ ਉਹਨੂੰ ਗਵਰਨਰ ਬਦਲਤਾ ਵੀ ਸਾਨੂੰ ਆਰਬੀਆਈ ਤੋਂ ਵੀ ਜਿਹੜਾ ਹੈਗਾ ਅਸੀਂ ਉੱਥੋਂ ਪੈਸੇ ਉਹ ਕੱਢਣੇ ਆ ਜਿਹੜਾ ਕਿ ਸਾਡੇ ਦੇਸ਼ ਲਈ ਬੜੀ ਖਤਰਨਾਕ ਗੱਲ ਹੈ ਪਰ ਇਹ ਇਹਨਾਂ ਨੇ ਕੋਈ ਇੰਸਟੀਟਿਊਸ਼ਨ ਨਹੀਂ ਬਖਸ਼ਿਆ ਜਿਹਨਾਂ ਨੇ ਹਰ ਇੱਕ ਇੰਸਟੀਟਿਊਸ਼ਨ ਨੂੰ ਢਾਪ ਚਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਕਰਕੇ ਜਿਹੜੀ ਅੱਜ ਜਿਵੇਂ ਤੁਸੀਂ ਦੱਸ ਰਹੇ ਹੋ ਬਿਲਕੁਲ ਕਿਉਂਕਿ ਜਦੋਂ ਬੰਦਾ ਝੂਠ ਬੋਲ ਬੋਲ ਕੇ ਉਹ ਹੋ ਜਾਂਦਾ ਨਾ ਉਹਦੀ ਬਾਡੀ ਲੈਂਗੁਏਜ ਨੈਚੁਰਲ ਫਰਕ ਆ ਜਾਂਦਾ ਤੇ ਉਹਦੇ ਚ ਉਹ ਜੋਸ਼ ਵੀ ਨਹੀਂ ਰਹਿੰਦਾ ਕਿਉਂਕਿ ਪਿਛਲੀਆਂ ਗੱਲਾਂ ਦਾ ਹਜੇ ਪਹਿਲੇ ਵਾਰ ਤਾਂ ਬੋਲ ਰਹੇ ਸੀ ਜਵਾਬ ਦੇ ਨਹੀਂ ਸੀ ਹੁਣ ਤਾਂ ਜਵਾਬ ਦੇ ਨਹੀਂ ਨਾ ਇਹ ਇੱਕ ਵਰਡ ਸੀਗਾ ਤੁਸੀਂ ਬਹੁਤ ਸੋਹਣਾ ਵਰਡ ਦਿੱਤਾ ਸੀ ਪੂਰੇ ਇੰਡੀਆ ਨੂੰ ਸਮਾਰਟ ਸਿਟੀ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ ਕੀ ਕ੍ਰੀਏਟ ਹੋਣ ਵਾਲਾ ਹੈ ਅੰਗਰੇਜ਼ੀ ਵਾਲੇ ਮੈਨੀਫੈਸਟੋ ਵਿੱਚ ਤਾਂ ਇਸ ਵਾਰ ਸਮਾਰਟ ਵਰਡ ਹੀ ਨਹੀਂ ਹੈਗਾ ਪੂਰੇ ਮੈਨੀਫੈਸਟੋ 'ਚ ਉਸ ਦਾ ਇਸਤੇਮਾਲ ਹੀ ਨਹੀਂ ਮਾਰ ਲਿਓ ਸਿਟੀਜ਼ ਜਿਹੜੇ ਰਹਿ ਗਏ ਨੇ ਉਹਨਾਂ ਦੀ ਹਾਲਤ ਕੀ ਹੈ ਉਹ ਜ਼ਿਆਦਾ ਬੈਟਰ ਤੁਹਾਨੂੰ ਪਤਾ ਕਿ ਉਹ ਵੀ ਕੰਪਲੀਟ ਹੋ ਚੁੱਕਿਆ ਨਹੀਂ ਹੋਇਆ ਦੱਸੋ ਥੋੜ੍ਹਾ ਜਿਹਾ ਗਗਨ ਜੀ ਦੇਖੋ ਸਰ ਪਿਛਲੀ ਜਦੋਂ ਸਾਡੀ ਸਰਕਾਰ ਆਈ ਸੀ ਇਹ ਇੱਕ ਵਿਜ਼ਨ ਲਿਆ ਸੀ ਵੀ ਦੇਸ਼ ਨੂੰ ਇਸ ਤਰ੍ਹਾਂ ਦੀਆਂ ਸਮਾਰਟ ਸਿਟੀ ਦੀ ਜ਼ਰੂਰਤ ਹੈ ਲੇਕਿਨ ਸਾਡਾ ਜਿਹੜਾ ਇਕਨੋਮਿਕ ਢਾਂਚਾ ਆ ਉਹ ਇਹਨੂੰ ਕਿਸ ਕਿੰਨੇ ਟਾਈਮ 'ਚ ਪੂਰਾ ਕਰ ਸਕਦਾ ਹੈ ਸਾਡੇ ਰਿਸੋਰਸਿਸ ਕਿੰਨੇ ਇਹ ਸਾਰੀਆਂ ਚੀਜ਼ਾਂ ਵੀ ਸਰਕਾਰਾਂ ਨੂੰ ਦੇਖਣੀਆਂ ਪੈਂਦੀਆਂ ਇਸ ਕਰਕੇ ਕਿਉਂਕਿ ਪਿਛਲੇ 70 ਸਾਲਾਂ 'ਚ ਜ਼ਿਆਦਾ ਟਾਈਮ ਕਾਂਗਰਸ ਦੀ ਸਰਕਾਰ ਰਹੀ ਹੈ ਮਤਲਬ 65 ਸਾਲ 70 ਚੋਂ 55 ਸਾਲ ਇਹਨਾਂ ਦੀ ਸਰਕਾਰ ਰਹੀ ਹੈ ਬੁਨਿਆਦੀ ਢਾਂਚਾ ਸਾਡਾ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ ਸੀ ਉਸ ਚੀਜ਼ ਨੂੰ ਖੜਾ ਕਰਨਾ ਔਰ ਸਮਾਜ ਦੇ ਸਭ ਤੋਂ ਗਰੀਬ ਤਬਕੇ ਦਾ ਉਹਨੂੰ ਚਾਹੇ ਸਿਲੰਡਰ ਪਹੁੰਚਾਉਣਾ ਹੈ ਚਾਹੇ ਉਹਨੂੰ ਕਿਸੇ ਤਰੀਕੇ ਨਾਲ ਰੋਜ਼ਗਾਰ ਦੇਣਾ ਹੈ ਉਹ ਸਾਰੀਆਂ ਪ੍ਰਾਇੋਰਟੀ ਐਜੂਕੇਸ਼ਨ ਦੇਣੀ ਹੈ ਮੈਂ ਸਿੱਧਾ ਸਵਾਲ ਪੁੱਛਣਾ ਤੁਹਾਡੀ ਪਾਰਟੀ ਉਹਦੇ ਬੈਂਕ ਅਕਾਊਂਟ ਮੈਂ ਇੱਕ ਗੱਲ ਸਿੱਧੀ ਪੁੱਛਣਾ ਤੁਹਾਡੀ ਪਾਰਟੀ ਕਿਸੇ ਵੀ ਚੀਜ਼ ਨੂੰ ਅਪਲਾਈ ਕਰਨ ਤੋਂ ਪਹਿਲਾਂ ਉਹਦੀ ਮਾਰਕੀਟਿੰਗ ਇੰਨੀ ਕਰ ਦਿੰਦੀ ਹੈ ਸੁਪਨੇ ਇੰਨੇ ਵੱਡੇ ਦਿਖਾ ਦਿੰਦੀ ਹੈ ਕਿ ਲੋਕਾਂ ਨੂੰ ਲੱਗਦਾ ਪਤਾ ਨਹੀਂ ਕੀ ਹੋਏਗਾ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਕਿ ਇਹ ਤਾਂ ਪੋਸੀਬਲ ਹੀ ਨਹੀਂ ਤੇ ਉਹ ਗਗਨ ਜੀ ਮਾਰਕੀਟਿੰਗ ਦੀ ਜਿਹੜਾ ਗੱਲ ਹੈ ਮੀਡੀਆ ਦਾ ਯੋਗ ਹੈ ਅੱਜ ਕੱਲ੍ਹ ਹਰ ਚੀਜ਼ ਐਂ ਅੱਗ ਵਾਂਗੂ ਫੈਲਦੀ ਆ ਅਸੀਂ ਆਪਣਾ ਵਿਜ਼ਨ ਲੈ ਕੇ ਆਉਂਦੇ ਹਾਂ ਉਹ ਵਿਜ਼ਨ ਦੀ ਮਾਰਕੀਟ ਲੋਕਾਂ ਚਰਚਾ ਹੁੰਦੀ ਹੈ ਇਹ 'ਚ ਕੋਈ ਦੋਰਾ ਹੀ ਨਹੀਂ ਹੈ ਮੋਦੀ ਜੀ ਨੂੰ ਲੋਕ ਸੁਣਦੇ ਆ ਮੋਦੀ ਜੀ ਦੀ ਜਿਹੜੀ ਤਾਦਾਦ ਹੈ ਲੋਕਾਂ ਨੂੰ ਸੁਣਦੀ ਬਹੁਤ ਵੱਡੀ ਹੈ ਰਾਹੁਲ ਗਾਂਧੀ ਦੇ ਮੁਕਾਬਲੇ ਇਸ ਕਰਕੇ ਤੁਸੀਂ ਸਮਾਰਟ ਸਿਟੀ ਲੈ ਕੇ ਆਏ ਬ੍ਰਾਂਡਿੰਗ ਕੀਤੀ ਬ੍ਰਾਂਡਿੰਗ ਕੀਤੀ ਉਹ ਮੁਕੰਮਲ ਨਹੀਂ ਹੋਈ ਜਨਧਨ ਲੈ ਕੇ ਆਏ ਲੋਕਾਂ ਦੇ ਖਾਤੇ ਖੁੱਲੇ ਸਵਾਲ ਉਸ ਤੇ ਵੀ ਖੜੇ ਹੋਏ ਨੀਰਵ ਮੋਦੀ ਪੈਸਾ ਲੈ ਕੇ ਬਾਹਰ ਭੱਜ ਗਏ ਉਹਨਾਂ ਨੂੰ ਅਸੀਂ ਵਾਪਸ ਨਹੀਂ ਲਿਆ ਸਕੇ 33 ਕਰੋੜ ਗਰੀਬਾਂ ਦੇ ਅਕਾਊਂਟ ਖੁੱਲੇ ਗਰੀਬਾਂ ਦੇ ਖੁੱਲੇ ਪਰ ਪੈਸਾ ਨੀਰਵ ਮੋਦੀ ਲੈ ਕੇ ਚੱਲ ਮੈਂ ਔਰ ਇੱਕ ਮਿੰਟ ਸਵੱਛ ਭਾਰਤ ਦੀ ਗੱਲ ਹੋਈ ਮੁਲਕ ਵਿੱਚ ਸਫਾਈ ਜਿਹੜੀ ਹੈਗੀ ਉਹ ਜਿਸ ਲੈਵਲ ਤੇ ਹੋਈ ਹੈ ਜ਼ਿਆਦਾ ਬੈਟਰ ਪ੍ਰੋਫੈਸਰ ਮਨਜੀਤ ਸਿੰਘ ਦੱਸ ਸਕਦੇ ਆ ਉਹਦੇ ਵਿੱਚ ਹੋਇਆ ਕੀ ਹੈ ਨਮਾਮੀ ਗੰਗੇ ਤੁਸੀਂ ਇਸ ਵਾਰ ਵੀ ਜ਼ਿਕਰ ਕੀਤਾ ਹੈ ਗੰਗਾ ਦੀ ਸਫਾਈ ਲਈ ਮੰਤਰਾਲਿਆ ਬਣਾਇਆ ਤੁਸੀਂ ਮੰਤਰੀ ਨੂੰ ਉਹਦੇ ਤੋਂ ਹੀ ਲਾਤਾ ਮੰਤਰੀ ਉਹ ਬਦਲਤਾ ਮੰਤਰੀ ਚੇਂਜ ਕਰਨਾ ਪਿਆ ਤੁਹਾਨੂੰ 6000 ਕਰੋੜ ਦਾ ਬਜਟ ਰੱਖਣ ਤੋਂ ਬਾਅਦ ਸਿਚੁਏਸ਼ਨ ਇਹ ਹੈਗੀ ਹੈ ਕਿ ਤੁਸੀਂ ਸਾਰੀ ਚੀਜ਼ਾਂ ਕਲੀਅਰ ਨਹੀਂ ਕਰਦੇ ਕਿ ਅਸਲ ਵਿੱਚ ਤੁਸੀਂ ਕਰਨਾ ਕੀ ਚਾਹੁੰਦੇ ਹੋ ਬ੍ਰਾਂਡਿੰਗ ਸਾਰੀ ਚੀਜ਼ਾਂ ਦੀ ਕਰ ਦਿੰਦੇ ਹੋ ਕਿ ਅਸੀਂ ਆਹ ਵੀ ਕਰਦਾਂਗੇ ਉਹ ਵੀ ਕਰਦਾਂਗੇ ਇਹਦੇ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਕਿ ਗੰਗਾ ਦੀ ਸਫਾਈ ਹੋਣੀ ਚਾਹੀਦੀ ਹੈ ਇਹ ਤਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਸਫਾਈ ਦੇਸ਼ ਦਾ ਮੁੱਦਾ ਹੈ ਕੰਗ ਸਾਹਿਬ ਹੋਣਾ ਚਾਹੀਦਾ ਹੈ ਕਰੇਗਾ ਕੌਣ ਅੰਦੋਲਨ ਬਣਿਆ ਸਫਾਈ ਜਿਹੜਾ ਹੈ ਸਫਾਈ ਅਭਿਆਨ ਇੱਕ ਅੰਦੋਲਨ ਬਣਿਆ ਪਹਿਲਾਂ ਤੇ ਕਦੀ ਇਹ ਚਰਚਾ ਹੀ ਨਹੀਂ ਹੁੰਦਾ ਸੀ ਆਮ ਅੰਦੋਲਨ ਦੀ ਸੱਚਾਈ ਦੱਸੋ ਥੋੜੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਭ ਤੋਂ ਵੱਡੀ ਸਫਾਈ ਦੀ ਲੋੜ ਹੈ ਰਾਜਨੀਤਿਕ ਪਾਰਟੀਆਂ ਦੀ ਅੰਦਰੂਨੀ ਸਫਾਈ ਦੀ ਲੋੜ ਹੈ ਜਦ ਤੱਕ ਉੱਥੇ ਝਾੜੂ ਨਹੀਂ ਵੱਜਦਾ ਇੱਥੇ ਦੇਸ਼ ਦਾ ਕੋਈ ਭਲਾ ਨਹੀਂ ਹੋ ਸਕਦਾ ਗੱਪ ਤੇ ਗੱਪ ਵੱਡੀ ਤੋਂ ਵੱਡੀ ਜਿੰਨੀ ਐਤਕੀ ਚੰਗੀ ਗੱਲ ਇਹ ਹੈ ਕਿ ਮੇਰਾ ਖਿਆਲ ਉੱਡੀਆਂ ਵੱਡੀਆਂ ਫੜਾਂ ਨਹੀਂ ਮਾਰੀਆਂ ਇਸ ਮੈਨੀਫੈਸਟੋ ਦੇ ਵਿੱਚ ਉਹਦੇ 'ਚ ਉਹਨਾਂ ਨੂੰ ਸ਼ਾਇਦ ਥੋੜ੍ਹਾ ਜਿਹਾ ਨਿਰਾਸ਼ਾ ਵੀ ਲੱਗ ਰਹੀ ਆ ਇਸ ਗੱਲ ਦੇ ਉੱਤੇ ਥੋੜ੍ਹੀਆਂ ਜਿਹੀਆਂ ਕਾਂਗਰਸ ਦਾ ਮੈਂ ਦੇਖਿਆ ਹੁਣੇ ਟੀਵੀ ਦੇ ਉੱਤੇ ਚਾਂਬਲਾਂ ਵੀ ਪਾ ਰਹੇ ਆ ਕਿ ਸਾਡੇ ਵਾਅਦੇ ਤਗੜੇ ਉਹਨਾਂ ਦੇ ਘੱਟ ਆ ਗਾਂ ਕਿਹਦੇ ਪੂਰੇ ਹੁੰਦੇ ਉਹ ਤਾਂ ਬਾਅਦ 'ਚ ਦੇਖਾਂਗੇ ਇਹਨਾਂ ਦੇ ਸਮਾਰਟ ਸਿਟੀ ਦਾ ਨਹੀਂ ਐਤਕੀ ਇਹਨਾਂ ਨੇ ਸਮਾਰਟ ਫਾਰਮ ਬਣਾਉਣੇ ਆ 10,000 ਤੇ ਉਹ ਬਣਨੇ ਆ ਔਰਗੈਨਿਕ ਜਿੱਥੇ ਖੇਤੀ ਹੋਣੀ ਆ ਸਿੱਧਾ ਐਕਸਪੋਰਟ ਹੋਣਗਾ ਉਹਦਾ ਮਾਲ ਤੇ ਉਹ ਮੈਨੂੰ ਇਹ ਲੱਗਦਾ ਕਿ ਇਹ ਖੇਤੀ ਦੇ ਕ੍ਰਾਈਸਿਸ ਦਾ ਰਿਸਪੌਂਸ ਹੈਗਾ ਆ ਜਿੱਥੇ 12,000 ਕਿਸਾਨ ਮਹਾਰਾਸ਼ਟਰ ਦੇ ਵਿੱਚ ਪਿਛਲੇ 3 ਸਾਲਾਂ 'ਚ ਸੁਇਸਾਈਡ ਕਰ ਗਏ ਹੋਣ ਇਹ ਖੇਤੀ ਦੀ ਨੀਤੀ ਦਾ ਰਿਸਪੌਂਸ ਥੋੜ੍ਹੀ ਆ ਤੁਸੀਂ 10,000 ਫਾਰਮਾਂ ਨਾਲ ਖੇਤੀ ਦਾ ਕ੍ਰਾਈਸਿਸ ਨੂੰ ਦੂਰ ਕਰ ਲਓਗੇ ਐਤਕੀ ਇਹਨਾਂ ਨੇ ਕਹਿੰਦੇ 25 ਲੱਖ ਰੁਪਇਆ ਅਸੀਂ ਇਨਵੈਸਟ ਕਰਾਂਗੇ ਹੁਣੇ ਕੰਗ ਸਾਹਿਬ ਨੇ ਕਿਹਾ ਮੈਨੂੰ 25 ਲੱਖ ਕਰੋੜ ਹਾਂਜੀ 5 ਸਾਲਾਂ 'ਚ ਕਰੋਗੇ ਆਫਕੋਰਸ ਹੈ ਨਾ ਹਰ ਸਾਲ 5 ਲੱਖ ਕਰੋੜ ਕਰੋਗੇ ਉਹ 'ਚ ਬਹੁਤ ਵੱਡਾ ਹਿੱਸਾ ਤਾਂ ਪਹਿਲਾਂ ਇਨਵੈਸਟ ਹੋ ਰਿਹਾ ਉਹਦੇ ਨੋਮੀਨਕਲੇਚਰ ਹੀ ਬਦਲਿਆ ਦੂਜੀ ਗੱਲ
ਧੜਾਧੜ ਲੋਨ ਦਿੱਤੇ ਗਏ ਸਾਰੇ ਦੇਸ਼ ਦੀ ਕਿਸਾਨੀ ਕਰਜ਼ਿਆਂ 'ਚ ਦੱਬੀ ਗਈ ਨੂੰ ਅੱਜ ਕਮਿਸ਼ਨ ਦੀ ਰਿਪੋਰਟ ਦਾ ਤੁਸੀਂ ਵੀ ਜ਼ਿਕਰ ਨਹੀਂ ਕਰ ਰਹੇ ਪ੍ਰੈਸ ਮੀਟ ਬਿਲਕੁਲ ਮੈਂ ਉਹੀ ਗੱਲ ਕਹਿ ਰਿਹਾ ਕਹਿਣਾ ਉਹ ਤਾਂ ਭੁੱਲ ਗਏ ਨਹੀਂ ਨਹੀਂ ਉਹ ਤਾਂ ਭੁੱਲ ਗਏ ਤੁਸੀਂ ਵੀ ਭੁੱਲ ਗਏ ਨਹੀਂ ਨਹੀਂ ਸਵਾਮੀਨਾਥਨ ਦਾ ਐਤਕੀ ਕੋਈ ਜ਼ਿਕਰ ਨਹੀਂ ਆਇਆ 2014 ਵਿੱਚ ਬੜਾ ਜ਼ਿਕਰ ਕਰਦੇ ਸੀ ਬਿਲਕੁਲ ਜ਼ਿਕਰ ਕਰਦੇ ਸੀ ਕੰਗ ਸਾਹਿਬ ਤੁਸੀਂ ਤਾਂ ਖੁਦ ਕਿਸਾਨ ਹੋ ਕੰਗ ਸਾਹਿਬ ਅਸੀਂ 2014 ਜ਼ਿਕਰ ਨਹੀਂ ਕੀਤਾ ਔਰ ਤੇ ਕੰਮ ਵੀ ਕੀਤਾ ਔਰ 2022 ਤੱਕ ਟੀਚਾ ਲਿਆ ਹੈ ਕਿ ਫਾਰਮਰ ਕੰਮ ਇਹ ਕੀਤਾ ਕਿ 6000 ਰੁਪਿਆ 6000 ਰੁਪਿਆ ਕਿਸਾਨ ਦੇ ਕਿਸਾਨ ਨੂੰ ਦੇਣਾ ਕਿਸਾਨ ਨੂੰ ਕੰਮ ਕੀਤਾ 60 ਸਾਲ ਤੋਂ ਬਾਅਦ ਉਹ ਇੱਕ ਇੱਕ ਜਿੱਥੇ ਔਰਗੈਨਿਕ ਫਾਰਮਿੰਗ ਦੀ ਗੱਲ ਹੈ ਦੇਖੋ ਡਾਕਟਰ ਮਨਜੀਤ ਸਿੰਘ ਨੂੰ ਮੈਂ ਹਮੇਸ਼ਾ ਟੀਵੀ ਤੇ ਸੁਣਦਾ ਇਹ ਪੁਰਜ਼ੋਰ ਸਮਰਥਕ ਹੈ ਔਰਗੈਨਿਕ ਫਾਰਮਿੰਗ ਦੀ ਪੰਜਾਬ ਦਾ ਜਿਹੜਾ ਖੇਤੀ ਦਾ ਢਾਂਚਾ ਉਹਨੂੰ ਬਦਲਣ ਦੀ ਲੋੜ ਹੈ ਜਿਸ ਤਰੀਕੇ ਨਾਲ ਪੈਸਟੀਸਾਈਡ ਲੋਕ ਜਿਹੜਾ ਪ੍ਰਯੋਗ ਚ ਲਾ ਰਿਹਾ ਸਵਾਮੀ ਅੱਤੇ ਕਮਿਸ਼ਨ ਤੇ ਆਉਂਦੇ ਨਹੀਂ ਸਰਕਾਰ ਨੇ ਆਪਣਾ ਵਿਜਨ ਦਿਖਾਇਆ ਕਿਉਂਕਿ ਉਹਦੇ ਐਫੀਡੇਟ ਦੇ ਦਿੱਤੇ ਜਾ ਚੁੱਕੇ ਆ ਨਹੀਂ ਕਰ ਸਕਦੇ ਨਿੱਕੀ ਜੀ ਗੱਲ ਮੈਂ ਕਹਿੰਦਾ ਮੈਂ ਕਿਉਂ ਕਹਿ ਰਿਹਾ ਹਾਂ ਤੁਸੀਂ ਸਾਰਿਆਂ ਨੇ 5-5 ਕਰੋੜ ਰੁਪਏ ਦੇ ਕੇ ਐਮਪੀਆਂ ਤੋਂ ਪਿੰਡ ਅਡਾਪਟ ਕਰਵਾਏ ਇੱਕ ਵੀ ਪਿੰਡ ਮੈਨੂੰ ਦੱਸੋ ਜਿਹੜਾ ਤੁਸੀਂ ਛਾਨ ਪਿੰਡ ਪਿੰਡ ਗੋਦੀਓ ਲੈ ਗਏ ਫਾਰਮ ਬਣ ਜਾਣ ਗਏ ਜਿਹੜੇ ਗੋਦੀਓ ਲੈ ਗਏ ਪਿੰਡ ਉਹ ਗੋਦੀ ਨੇ ਗੋਦੀ ਚ ਹੀ ਰਹਿ ਗਏ ਕਿ ਪਿੰਡ ਗੋਦੀਓ ਲੈ ਗਏ ਕੀ ਹੈ ਕਿ ਹੈਗੇ ਅਜੇ ਇਹ ਇੱਕ ਰਿਸਪੌਂਸਿਬਿਲਟੀ ਫਿਕਸ ਕੀਤੀ ਗਈ ਸੀ ਜਿਹੜੀ ਜਨਤਾ ਦੇ ਨਹੀਂ ਨਹੀਂ ਸਿਰੇ ਚੜੀ ਚਲੋ ਨਹੀਂ ਸਿਰੇ ਚੜੀ ਤਾਂ ਲੋਕਾਂ ਨੇ ਉਹਨਾਂ ਨੂੰ ਜਵਾਬ ਦੇ ਦੇਣਾ ਚਲੋ ਇੱਕ ਹੋਰ ਛੋਟਾ ਜਿਹਾ ਬ੍ਰੇਕ ਨਹੀਂ ਸਿਰੇ ਚੜਾਈ ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈਣਾ ਸਭ ਤੋਂ ਜ਼ਿਆਦਾ ਐਮਪੀ ਤੁਹਾਡੇ ਗਿਆ ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈਣੇ ਆ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਸਿਆਸਤ ਦੇ ਸੰਕਲਪ ਤੇ ਸਵਾਲ ਕਿਉਂ ਸਵਾਲ ਬਹੁਤ ਸਾਰੇ ਹੁੰਦੇ ਆ ਉਹਨਾਂ ਸਾਰੇ ਸਵਾਲਾਂ ਨੂੰ ਇਸ ਇੱਕ ਘੰਟੇ ਦੀ ਡਿਬੇਟ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ ਹੈਗਾ ਪਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੇ ਵਾਅਦੇ ਹੈਗੇ ਉਹਨਾਂ ਵਾਅਦਿਆਂ 'ਤੇ ਥੋੜ੍ਹੀ ਬਹੁਤ ਚਰਚਾ ਹੋ ਸਕੇ ਤਾਂ ਜੋ ਤੁਹਾਨੂੰ ਸਮਝ ਆ ਸਕੇ ਕਿ 2 ਕਰੋੜ ਨੌਕਰੀਆਂ ਕਿੱਥੋਂ ਮਿਲਦੀਆਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਿਵੇਂ ਹੁੰਦੀ ਹੈ ਵਨ ਰੈਂਕ ਵਨ ਪੈਨਸ਼ਨ ਦਾ ਮੁੱਦਾ ਜਿਹੜਾ ਉਹ ਕਿੱਥੇ ਜਾ ਕੇ ਖੜਦਾ ਹੈਗਾ ਯੂਨੀਫਾਰਮ ਸਿਵਲ ਕੋਡ ਹੁੰਦਾ ਕੀ ਹੈ ਨਾਗਰਿਕਤਾ ਸੋਧ ਬਿੱਲ ਕੀ ਹੁੰਦਾ ਹੈਗਾ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਲੱਗਣੀਆਂ ਚਾਹੀਦੀਆਂ ਅਖੀਰ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਕਿ ਡਿਫੈਂਸ ਦੀ ਗੱਲ ਕੀਤੀ ਜਾ ਰਹੀ ਹੈ ਦੇਸ਼ ਦੀ ਸਿਕਿਉਰਟੀ ਦੀ ਗੱਲ ਕੀਤੀ ਜਾ ਰਹੀ ਹੈ ਫੂਡ ਸਿਕਿਉਰਟੀ ਭੁੱਖੇ ਪੇਟ ਤੁਹਾਨੂੰ ਰੋਟੀ ਇਹ ਸਰਕਾਰ ਦੇ ਸਕਦੀ ਕਿ ਨਹੀਂ ਦੇ ਸਕਦੀ ਜਿਹੜੀ ਹੋਣ ਵਾਲੀ ਹੈ ਜਿਹੜੀ ਉਦੋਂ ਬਾਅਦ ਵੀ ਆਊਗੀ ਉਹ ਰੋਟੀ ਤੁਹਾਨੂੰ ਦੇ ਸਕਦੀ ਮਸਲਾ ਰੋਟੀ ਦਾ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸਿਆਸਤ ਦੇ ਸੰਕਲਪ ਤੇ ਸਵਾਲ ਕਿਉਂ ਆ ਸਵਾਲ ਕਿਉਂ ਪੁੱਛਣੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਚੋਣ ਮੈਨੀਫੈਸਟੋ ਵਿੱਚ ਕੀਤੇ ਵਾਅਦੇ ਪੂਰੇ ਕਰਨ ਲਈ ਸਿਆਸਤ ਰੋਡ ਮੈਪ ਕੀ ਹੈ ਅਰਵਿੰਦਰ ਸਿੰਘ ਜੀ ਕਾਂਗਰਸ ਦਾ ਮੈਨੀਫੈਸਟੋ ਅੱਛਾ ਲੱਗਿਆ ਤੁਹਾਨੂੰ ਨਹੀਂ ਆਮ ਆਦਮੀ ਪਾਰਟੀ ਇਹ ਤਾਂ ਤੁਸੀਂ ਕਾਂਗਰਸ ਦੇ ਬੁਲਾਰੇ ਤੋਂ ਪੁੱਛੋ ਆਮ ਆਦਮੀ ਨਹੀਂ ਤੁਹਾਨੂੰ ਚੰਗਾ ਲੱਗਾ ਕਿ ਨਹੀਂ ਲੱਗਿਆ ਸਾਨੂੰ ਤੁਸੀਂ ਬੀਜੇਪੀ ਦੇ ਚੋਣ ਮਨੋਰਥ ਪੱਤਰ ਨੂੰ ਬੜਾ ਭੰਡੀ ਜਾਂਦੇ ਹੋ ਕਾਂਗਰਸ ਦੇ ਮੈਨੀਫੈਸਟੋ ਦੀ ਗੱਲ ਕਰ ਲਓ ਦੀ ਗੱਲ ਤੁਸੀਂ ਮੈਨੂੰ ਸਮਾਂ ਨਹੀਂ ਦਿੱਤਾ ਮੈਂ ਕਾਂਗਰਸ ਦੀ ਉਹ ਗੱਲ ਕਰਨ ਲੱਗਿਆ ਸੀਗਾ ਕਿ ਫਰਕ ਦੋਨਾਂ ਦੀ ਪਾਲਿਸੀ ਦੀ ਮੇਕਿੰਗ ਦੇ ਅੰਦਰ ਕੋਈ ਬਹੁਤਾ ਨਹੀਂ ਹੈਗਾ ਜਿੱਥੇ ਕਰਜ਼ੇ ਮਾਫੀ ਦੀ ਗੱਲ ਕਰਕੇ ਕਾਂਗਰਸ ਕਾਂਗਰਸ ਨਾਲ ਕਿਉਂ ਤੁਰਦੇ ਪਏ ਹੋ ਫਿਰ ਤੁਸੀਂ ਮੈਂ ਕਹਿੰਦਾ ਜੀ ਤੁਸੀਂ ਪਿਛਲੇ 3 ਮਹੀਨਿਆਂ ਤੋਂ ਮੈਂ ਰੋਜ਼ ਹਰੇਕ ਟੀਵੀ ਚੈਨਲ ਦੇ ਉੱਪਰ ਇੱਕ ਚੀਜ਼ ਦੇਖ ਰਿਹਾ ਵੀ ਅੱਜ ਸ਼ਾਮ ਨੂੰ ਤਾਂ ਹੋਇਆ ਹੀ ਲਓ ਜੀ ਮੈਂ ਕਹਿ ਨਹੀਂ ਰਿਹਾ ਮੈਂ ਕਹਿ ਰਿਹਾ ਮਿੰਤਾ ਤੁਸੀਂ ਕਰੀ ਜਾਂਦੇ ਹੋ ਤਰਲੇ ਤੁਸੀਂ ਕੱਢੀ ਜਾਂਦੇ ਹੋ ਅਰਵਿੰਦਰ ਸਿੰਘ ਮੇਰਾ ਸਵਾਲ ਬੜਾ ਸਿੰਪਲ ਹੈ ਕਾਂਗਰਸ ਦਾ ਮੈਨੀਫੈਸਟੋ ਤੁਹਾਨੂੰ ਚੰਗਾ ਲੱਗਦਾ ਕਿ ਨਹੀਂ ਲੱਗਦਾ ਮੈਨੀਫੈਸਟੋ ਵੀ ਉੱਥੇ ਹੀ ਖੜਿਆ ਜਿੱਥੇ 15 ਲੱਖ ਦਾ ਜੁਮਲਾ ਮਤਲਬ ਤੁਸੀਂ ਆਪਦੀ ਵਿਚਾਰਧਾਰਾ ਕਾਂਗਰਸ ਪਿੱਛੇ ਛੱਡ ਦੋਗੇ ਇਹ ਪਹਿਲੀ ਵਾਰੀ ਦੇਖ ਰਿਹਾ ਮੈਂ 60 ਸੀਟਾਂ ਵਾਲੀ ਪਾਰਟੀ 0 ਸੀਟਾਂ ਵਾਲੀ ਪਾਰਟੀ ਤੋਂ ਸਮਰਥਨ ਮੰਗਦੀ ਪਈ ਹੈ ਗੱਠਜੋੜ ਮੰਗਦੀ ਪਈ ਹੈ ਆਪ ਕਹਿ ਰਹੇ ਤੁਸੀਂ ਪਿਛਲੇ ਪੰਜਾਬ ਦੇ LOP ਸਾਹਿਬ ਦਾ ਤੁਸੀਂ ਪਿਛਲੇ ਹਫਤੇ ਦੇ ਆਫੀਸ਼ੀਅਲ ਜਿਹੜੇ ਉਹਨਾਂ ਦੀ ਪ੍ਰੈਸ ਕਾਨਫਰੰਸਿਸ ਹੋਈਆਂ ਹੋਈਆਂ ਤੇ ਜਿਹੜੇ ਅਖਬਾਰਾਂ ਦੇ ਬਿਆਨ ਹੈ ਹਰ ਰੋਜ਼ ਦੇਖ ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ ਮੈਂ ਓਵਰਆਲ ਗੱਲ ਕਰ ਰਿਹਾ ਅੱਜ ਮੈਂ ਦਿੱਲੀ ਹਰਿਆਣਾ ਪੰਜਾਬ ਸਾਰਿਆਂ ਦੀ ਗੱਲ ਕਰ ਰਿਹਾ ਅਰਵਿੰਦਰ ਸਿੰਘ ਜੀ ਤੁਸੀਂ ਮੇਰਾ ਸਵਾਲ ਟਵਿਸਟ ਨਾ ਕਰੋ ਤੁਸੀਂ ਸਵਾਲ ਬੜਾ ਸਿੰਪਲ ਸਵਾਲ ਕਰ ਰਿਹਾ ਮੈਂ ਤੁਹਾਨੂੰ ਜਿੰਦਾ ਮੈਨੀਫੈਸਟੋ ਤੁਹਾਨੂੰ ਪਸੰਦ ਨਹੀਂ ਜਿੰਦੀ ਵਿਚਾਰਧਾਰਾ ਤੁਹਾਨੂੰ ਪਸੰਦ ਨਹੀਂ ਉਸ ਵਿਚਾਰਧਾਰਾ ਨਾਲ ਤੁਸੀਂ ਖੜਨ ਲਈ ਤਰਲੇ ਕੱਢ ਰਹੇ ਵਾ ਮੈਂ ਉਹੀ ਤਾਂ ਤੁਹਾਨੂੰ ਕਹਿੰਦਾ ਪਿਛਲੇ 3 ਮਹੀਨਿਆਂ ਤੋਂ ਚੱਲ ਰਿਹਾ ਮੈਂ ਤੁਸੀਂ ਦਿਖਾਓ ਤਾਂ ਸਹੀ ਤੁਹਾਡੇ ਕੇਰੀਵਾਲ ਸਾਹਮਣੇ ਤਾਂ ਜਿਹੜੀ ਖਬਰ ਸਾਰੇ ਚੈਨਲਾਂ ਤੇ ਆਉਂਦੀ ਹੈ ਰਵਿੰਦਰ ਸਿੰਘ ਜੀ ਖਬਰ ਸਾਰੇ ਚੈਨਲਾਂ ਤੇ ਆਉਂਦੀ ਹੈ ਮੈਂ ਕਿ ਸੂਤਰੋਂ ਕੇ ਹਵਾਲੇ ਸੇ ਪਤਾ ਲਗਾ ਮੈਂ ਸੂਤਰਾਂ ਵਾਲਾ ਕੋਈ ਖਬਰ ਦੀ ਗੱਲ ਨਹੀਂ ਕਰ ਰਿਹਾ ਮੈਂ ਸਿਰਫ ਸਵਾਲ ਕਰ ਰਿਹਾ ਰਵਿੰਦਰ ਸਿੰਘ ਤੁਹਾਡੇ ਸੁਪਰੀਮੋ ਕਾਂਗਰਸ ਦੇ ਤਰਲੇ ਕੱਢਦੇ ਪਏ ਕਿ ਨਹੀਂ ਕੱਢਦੇ ਮੈਂ ਨਹੀਂ ਕੱਢ ਰਹੇ ਜੀ ਆਮ ਆਦਮੀ ਪਾਰਟੀ ਨਾਲ ਆਦੀ ਪਾਰਟੀ ਮੁਖੀ ਨੂੰ ਆਦੀ ਪਾਰਟੀ ਮੁਖੀ ਨੂੰ ਦਰਕਨਾਰ ਕਰ ਰਹੇ ਹੋ ਠੀਕ ਹੈ ਮੈਂ ਤੁਹਾਨੂੰ ਸਿੱਧੀ ਗੱਲ ਕਹਿ ਤੁਹਾਡਾ ਜਵਾਬ ਆ ਗਿਆ ਤੁਸੀਂ ਆਦੇ ਪਾਰਟੀ ਮੁਖੀ ਦੀ ਗੱਲ ਨੂੰ ਦਰਕਨਾਰ ਕਰ ਰਹੇ ਹੋ ਤੁਸੀਂ ਆਦੇ ਪਾਰਟੀ ਸੁਪਰੀਮੋ ਤੁਹਾਡੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ ਤੁਸੀਂ ਮੇਰੀ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ ਦੇਖੋ ਜਦ ਇੱਕ ਕਾਮਨ ਏਜੰਡਾ ਹੁੰਦਾ ਤਾਂ ਸਾਰੀਆਂ ਪਾਰਟੀਆਂ ਚੰਦਰ ਬਾਬੂ ਨਾਇਡੂ ਵੀ ਆਏ ਸੀਗੇ ਮਮਤਾ ਬਨਰਜੀ ਕਾਮਨ ਏਜੰਡਾ ਕੀ ਹੈ ਦਿੱਲੀ ਨੂੰ ਪੂਰੇ ਸਟੇਟ ਦਾ ਦਿੱਲੀ ਨੂੰ ਪੂਰੇ ਸਟੇਟ ਦਾ ਦਰਜਾ ਦੋ ਇਹ ਕਾਮਨ ਏਜੰਡਾ ਲੈਟ ਮੀ ਕੰਪਲੀਟ ਮਾਈ ਸੈਂਟੈਂਸ ਦਿੱਲੀ ਨੂੰ ਪੂਰੇ ਸਟੇਟ ਦਾ ਦਰਜਾ ਦੋ ਇਹ ਕਾਮਨ ਏਜੰਡਾ ਇਹ ਕਾਮਨ ਏਜੰਡਾ ਨਹੀਂ ਕਾਮਨ ਏਜੰਡਾ ਜਿਹੜਾ ਭਾਰਤ ਦੇ ਵਿੱਚ ਰੇਸਿਸਟ ਫੋਰਸਿਸ ਦੀ ਬੜੋਤਰੀ ਹੈ ਜਿਹੜੀ ਭਾਰਤ ਦੇ ਵਿੱਚ
ਇਹ ਮਤਲਬ ਇਸ ਮੈਨੀਫੈਸਟੋ ਦੇ ਨਾਲ ਨਾਲ ਵਿਚਾਰਧਾਰਾ ਦਾ ਕਤਲ ਵੀ ਹੁੰਦਾ ਜਦੋਂ ਗੱਠਜੋੜ ਦੀ ਗੱਲ ਕਰਦੇ ਹਾਂ। ਦੇਖੋ ਇਸ ਵੇਲੇ ਨਾ ਵਿਚਾਰਧਾਰਾ ਦਾ ਪ੍ਰੈਕਟੀਕਲੀ ਕੋਈ ਮਤਲਬ ਨਹੀਂ ਰਿਹਾ। ਤੁਸੀਂ ਤੁਹਾਡਾ ਸਵਾਲ ਠੀਕ ਹੈ ਪਰ ਪੋਲੀਟੀਸ਼ੀਅਨ ਲਈ ਇਹਦਾ ਕੋਈ ਅਰਥ ਨਹੀਂ ਹੈ। ਉਹਨਾਂ ਲਈ ਹੈ ਕਿ ਵੋਟਾਂ ਵੱਧ ਤੋਂ ਵੱਧ ਲੈ ਕੇ ਜਿੱਤਣਾ ਕਿਵੇਂ ਆ, ਔਰ ਜਿੱਤ ਦੇ ਥੱਲੇ ਹੀ ਸਾਰਾ ਕੁਝ ਜਾਣੀ, ਭਾਵੇਂ ਪ੍ਰੋਗਰਾਮ ਹੋਵੇ, ਭਾਵੇਂ ਕੋਈ ਵਿਚਾਰਧਾਰਾ ਹੋਵੇ ਜਾਂ ਜੋ ਵੀ ਚੀਜ਼ ਅਸੂਲ ਹੋਣ, ਉਹ ਸਾਰੇ ਉਹਦੇ ਥੱਲੇ ਕਵਰ ਕਰ ਦਿੰਦੇ। ਇਸ ਵੇਲੇ ਉਹਨਾਂ ਦਾ ਸੀਟ ਐਡਜਸਟਮੈਂਟ ਆ, ਹੋਰ ਕੋਈ ਉਹਦਾ ਮਤਲਬ ਕੋਈ ਉਹਦਾ ਮਤਲਬ ਨਹੀਂ। ਇਹਨਾਂ ਨੇ ਆਪਣੇ ਚਾਰ ਬੰਦੇ ਲੈ ਕੇ ਜਾਣਾ ਚਾਹੁੰਦੇ, ਉਹ ਤਿੰਨ ਬੰਦੇ ਆਪਣੇ, ਉਹ ਮਤਲਬ ਆਪਣੇ ਜ਼ਿਆਦਾ ਚਾਹੁੰਦੇ, ਉਹ ਹੀ ਚੱਲੀ ਜਾ ਰਿਹਾ, ਔਰ ਦੋ ਸੂਬਿਆਂ ਦੇ ਵਿੱਚ ਤਾਂ ਨਾ ਹੀ ਹੋ ਗਈ। ਹੁਣ ਐਡੀ ਵੀ ਗੱਲ ਨਹੀਂ ਹੈ, ਰਵਿੰਦਰ ਨੂੰ ਪਤਾ ਹੀ ਹੈ ਕਿ ਜਦੋਂ ਪਹਿਲੀ ਵਾਰੀ 28 ਸੀਟਾਂ 'ਤੇ ਜਿੱਤੀ ਸੀਗੇ ਹੈ, ਤਾਂ ਉਦੋਂ ਇਹਨਾਂ ਨੇ ਕਿਹਾ ਸੀ ਅਸੀਂ ਕਿਸੇ ਨਾਲ ਨਹੀਂ, ਔਰ ਕਾਂਗਰਸ ਦੇ ਅਗੇਂਸਟ ਆ ਕੇ ਕਾਂਗਰਸ ਨਾਲ ਬੈਠੇ ਸੀ। ਕਾਂਗਰਸ ਦੇ ਅਗੇਂਸਟ 28 ਸੀਟਾਂ ਲੈ ਕੇ ਕਾਂਗਰਸ ਦੇ ਸਮਰਥਨ ਨਾਲ ਸਰਕਾਰ ਪਹਿਲੀ ਵਾਰੀ ਬਣਾਈ ਸੀਗੀ, ਅਤੇ ਟੱਚ ਮੀ ਨਾਟ ਵਾਲੀ ਗੱਲ ਤਾਂ ਹੈ ਹੀ ਨਹੀਂ ਇੰਨਾ ਇਹਦੇ 'ਚ ਬਹੁਤਾ, ਉਹ ਕਿਉਂ ਤਿਲ ਮਿਲਾਉਣ ਵਾਲੀ ਤਾਂ ਕੋਈ ਗੱਲ ਹੈ ਨਹੀਂ, ਡਿਫੈਂਸਿਵ ਹੋਣ ਦੀ ਗੱਲ ਹੈ ਨੀਗੀ। ਰਹੀ ਗੱਲ ਜਿਹੜੀ ਅੱਜ ਦੇ ਅਸੀਂ ਗੱਲ ਕਰ ਰਹੇ ਹਾਂ, ਮੇਰਾ ਖਿਆਲ ਹੈ ਕਿ ਜਿੱਥੋਂ ਤੱਕ ਰੁਜ਼ਗਾਰ ਦੀ ਗੱਲ ਸੀ, ਜਿੱਥੋਂ ਤੱਕ ਨੌਜਵਾਨ ਦੀ ਗੱਲ ਸੀ, ਜਿੱਥੋਂ ਤੱਕ ਔਰਤ ਦੀ ਗੱਲ ਸੀ, ਜਿੱਥੋਂ ਤੱਕ ਖੇਤੀ ਦੀ ਗੱਲ ਹੈਗੀ, ਜਿੱਥੋਂ ਤੱਕ ਪੜ੍ਹਾਈ ਅਤੇ ਹੋਰ ਵਿਕਾਸ ਜਨਰਲ ਦੀ ਗੱਲ ਹੈਗੀ ਆ, ਮੈਨੂੰ ਇਹ ਲੱਗਦਾ ਕਿ ਅੱਜ ਦਾ ਮੈਨੀਫੈਸਟੋ, ਤੁਸੀਂ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹਾਂ, ਪੂਅਰ ਰਿਫਲੈਕਸ਼ਨ ਹੈਗਾ। ਹੋ ਸਕਦਾ ਕਿ ਇਹ ਪਿਛਲੇ ਜਿਹੜੇ ਵੱਡੇ ਦਮਗਜੇ ਮਾਰੇ ਸੀ ਪਾਰਟੀ ਨੇ, ਉਹਦੇ ਤੋਂ ਸਿੱਖ ਕੇ ਉਹਨਾਂ ਨੇ ਕਿਹਾ ਸੋਚਿਆ ਹੋਵੇ ਕਿ ਇਸ ਨੂੰ ਬੜਾ ਲਿਮਿਟਡ ਰੱਖੋ, ਨਹੀਂ ਤਾਂ ਇਹ ਬੂਮ ਰੈਮ ਵੀ ਕਰਦਾ, ਲੋਕ ਫਿਰ ਸਾਰਾ 5 ਸਾਲ ਛੱਡਦੇ ਨਹੀਂ ਹੈ, ਮੀਡੀਆ ਵੀ ਛੱਡਦਾ ਨਹੀਂ ਕਿ ਜਵਾਬ ਦਿਓ ਹੁਣ। ਇਸੇ ਕਰਕੇ ਸਵਾਮੀਨਾਥਨ ਦਾ ਨਹੀਂ ਉੱਥੇ ਚਰਚਾ ਹੋਈ, ਇੱਥੇ ਕਰਕੇ 2 ਕਰੋੜ ਦੀ ਗੱਲ ਨਹੀਂ ਹੋਈ। ਉਂਝ ਇਹ ਗੱਲ ਕਹੀਏ ਕਿ ਅਸੀਂ ਨਵੇਂ ਰੁਜ਼ਗਾਰ ਪੈਦਾ ਕਰਾਂਗੇ, ਪਰ ਰੁਜ਼ਗਾਰ ਪੈਦਾ ਹੋਏ ਨਹੀਂ। ਇਸ ਵੇਲੇ ਖੇਤੀ, ਪ੍ਰੋਫੈਸਰ ਮਨਜੀਤ ਸਿੰਘ, ਹਾਂਜੀ, ਇਸ ਮੈਨੀਫੈਸਟੋ ਦਾ ਮਤਲਬ ਕੀ ਰਹਿ ਗਿਆ ਫਿਰ? ਇਹ ਜੇ ਸਾਰਾ ਰਿਚੁਅਲ ਹੀ ਹੈ ਕਿ ਬਈ ਲਾਗੂ ਹੋਣਾ ਨਹੀਂ ਹੋਣਾ ਉਹ ਵੀ ਤੈਅ ਨਹੀਂ, ਇਸ ਦੇ ਵਿੱਚ ਜੋ ਲਿਖਿਆ ਉਹ ਵੀ ਤੈਅ ਨਹੀਂ ਕਿ ਕਦੋਂ ਹੋਏਗਾ ਕੀ ਹੋਏਗਾ, ਫਿਰ ਆ ਸਾਰਾ ਟਮਟਮਾ ਕਰਨ ਦਾ ਮਤਲਬ ਕੀ ਹੈ, ਇਹਨਾਂ ਰੋਲਾ ਪਾਉਣ ਦਾ ਮਤਲਬ ਕੀ? ਮੈਨੂੰ ਯਾਨੀ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸਿੱਧੇ ਸਿੱਧੇ, ਭਾਵੇਂ ਕਾਂਗਰਸ ਬਣਾ ਰਹੀ ਹੋਵੇ, ਭਾਵੇਂ ਬੀਜੇਪੀ ਬਣਾ ਰਹੀ ਹੋਵੇ। ਮੈਂ ਇਸ ਗੱਲ ਤੋਂ ਬੜਾ ਹੈਰਾਨ ਆ ਕਿ ਬੁਰਾ ਨਾ ਮਨਾਵੇ ਕੋਈ, ਆਰਐਸਐਸ ਝੂਠ ਨੂੰ ਸੱਚ ਬਣਾ ਕੇ ਕਿਵੇਂ ਪੇਸ਼ ਕਰਨਾ ਉਹਦੇ 'ਚ ਬਹੁਤ ਮਹਾਰਤ ਹੈਗੀ ਹੈ, ਪਰ ਇਸ ਵਾਰੀ ਕਿਉਂ ਨਹੀਂ ਕੀਤਾ ਮੈਂ ਬੜਾ ਹੈਰਾਨ ਆ। ਔਰ ਉਹ ਥੋੜ੍ਹਾ ਜਿਹਾ ਪੇਸ਼ਗੀ ਵੀ ਜਿਹੜੀ ਅਦਾਕਾਰੀ ਵੀ ਹੈ, ਜਿਸ ਤਰ੍ਹਾਂ ਉਹ ਪੇਸ਼ ਕੀਤਾ ਗਿਆ ਸਾਰਾ, ਉਹ ਵੀ ਬੜੀ ਪੂਅਰ ਅਤੇ ਡਿਮ ਲਾਈਟ ਵਿੱਚ ਆ, ਕੋਈ ਉਹ ਸ਼ਾਈਨਿੰਗ ਦੇ ਵਿੱਚ ਉਸ ਕਿਸਮ ਦੀ ਲਾਈਟ ਵਿੱਚ ਨਹੀਂ, ਸਵਾਏ ਕਿ ਉਹਦਾ ਗਲੋਸੀ ਕਵਰ ਹੈਗੇ ਆ, ਹੋਰ ਸਾਰੀ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਬੜੀ ਚਮਕਦਮਕ ਵਾਲੀ। ਅਦਰਵਾਈਜ਼ ਮੈਨੂੰ ਲੱਗਦਾ ਕਿ ਜੇ ਤੁਸੀਂ ਉਹਨੂੰ ਦੇਖੋ ਥੋੜ੍ਹਾ ਜਿਹਾ, ਕਿ ਇੱਕ ਕਿਸਮ ਦੀ ਜਿਵੇਂ ਕਿਸੇ ਚੀਜ਼ ਦੀ ਹਵਾ ਨਿਕਲੀ ਹੋਵੇ, ਇਲੈਕਸ਼ਨ ਆਈ ਹੈ ਸਿਰ 'ਤੇ, ਤੁਸੀਂ ਦਮਗਜੇ 'ਤੇ ਮਾਰੋ, ਪ੍ਰਧਾਨ ਮੰਤਰੀ ਮਤਲਬ ਮੋਦੀ ਸਾਰੀ ਦੇਸ਼ ਦੇ ਵਿੱਚ ਹੋ ਰਹੀ ਹੈ ਹੋਵੇ ਮੀਡੀਆ ਦੇ ਰਾਹੀਂ, ਔਰ ਮੋਦੀ ਜੀ ਜਦੋਂ ਆਪਣਾ ਮੇਨ ਪ੍ਰੋਗਰਾਮ ਜਿਹੜਾ ਪੇਸ਼ ਕਰਨਾ ਆ ਉਹਦੇ 'ਤੇ ਇੰਨੇ ਡਿਫੈਂਸਿਵ ਜੇ ਇੰਨੇ ਸੀਰੀਅਸ ਹੋਏ ਹੋਣ, ਸੀਰੀਅਸ ਇਨ ਦੀ ਸੈਂਸ ਕਿ ਨਿੰਮੋ ਝੂਣਿਆਂ ਵਾਂਗੂ ਜੇ ਪੇਸ਼ ਕਰਨ, ਇਹਦਾ ਮਤਲਬ ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀ ਕਹਿਣੀ ਔਰ ਜਿਹੜੀ ਕਰਨਾ ਪੈਂਦਾ ਆ ਉਹਦੇ 'ਚ ਜਿਹੜਾ ਫਰਕ ਦਾ ਉਹ ਬੜਾ ਗਹਿਰਾ ਅਹਿਸਾਸ ਹੋਇਆ ਅਤੇ ਧੱਕਾ ਵੀ ਲੱਗਾ। ਤੁਸੀਂ ਮੈਨੀਫੈਸਟੋ ਤੋਂ ਬਾਅਦ ਓਵਰ ਕੌਨਫੀਡੈਂਟ ਹੋ ਗਏ? ਨਹੀਂ ਨਹੀਂ ਨਹੀਂ, ਕੋਈ ਓਵਰ ਕੌਨਫੀਡੈਂਟ ਵਾਲੀ ਹੋਣ ਵਾਲੀ ਗੱਲ ਹੀ ਨਹੀਂ ਗੀ। ਦੇਖੋ ਗੱਲ ਇਹ ਹੈ ਵੀ ਸਾਡਾ ਆਪਣਾ ਪਾਰਟੀ ਦਾ ਪ੍ਰੋਗਰਾਮ ਹੈ, ਸਾਡਾ ਆਪਣਾ ਮੈਨੀਫੈਸਟ ਹੈ, ਅਸੀਂ ਉਹਦੇ 'ਤੇ ਉਹਨੂੰ ਲੈ ਕੇ ਲੋਕਾਂ 'ਚ ਜਾਣਾ, ਔਰ ਇਹਨਾਂ ਦੀਆਂ 5 ਸਾਲ ਦੀਆਂ ਨਾਕਾਮੀਆਂ ਉਹਨਾਂ ਨੂੰ ਲੈ ਕੇ ਜਾਣਾ। ਹੁਣ ਜਿਵੇਂ ਮੇਰੇ ਵੀਰ ਜੀ ਕਹਿ ਰਹੇ ਸੀ ਵੀ ਦੇਖੋ ਜੀ ਕੋਈ ਇੱਕ ਬੰਦੇ 'ਤੇ ਐਲੀਗੇਸ਼ਨ ਨਹੀਂ, ਇਹ ਦੇਖੋ ਰਫੇਲ ਦੇ ਵਿੱਚ ਰਿਲਾਇੰਸ ਨੂੰ ਜਿਹੜਾ ਹੈਗਾ ਅਨਿਲ ਅੰਬਾਨੀ ਦੀ ਜਿਹੜਾ ਰਿਲਾਇੰਸ ਨੂੰ ਇਹ ਆਪਣਾ ਜਿਹੜਾ ਇਹ ਉੱਥੇ ਪਾਰਟਨਰ ਬਣਾਉਂਦੇ ਆ, ਔਰ ਉਹੀ ਅਨਿਲ ਅੰਬਾਨੀ ਜਿਹਨੂੰ 60,000 ਕਰੋੜ ਦਾ ਇਹ ਕੰਮ ਦਿੰਦੇ ਨੇ, ਉਹ 436 ਕਰੋੜ ਰੁਪਏ ਨਹੀਂ ਭਰ ਸਕਿਆ, ਅਖੀਰਲੇ ਦਿਨਾਂ ਉਹਦੇ ਭਰਾ ਤੋਂ ਉਧਾਰੇ ਲੈ ਕੇ ਉਹਨੂੰ ਪੜਨੇ ਪਏ, ਨਹੀਂ ਉਹਨੂੰ ਜੇਲ੍ਹ ਜਾਣਾ ਪੈਣਾ ਸੀ। ਇਸ ਕਰਕੇ ਇਸ ਕਿਸਮ ਦੀਆਂ ਗੱਲਾਂ ਲੋਕਾਂ ਤੋਂ ਇਹ ਗੁੱਝੀਆਂ ਨਹੀਂ ਰਹਿੰਦੀਆਂ, ਇਹ ਸਾਰਾ ਕੁਝ ਸਾਹਮਣੇ ਆਉਣਾ, ਔਰ ਤੁਸੀਂ ਕਿੰਨਾ ਕਦੇ ਚੋਰੀ ਹੋਈ ਫਾਈਲ, ਕਦੇ ਸੁਖਦੇਵ ਸਿੰਘ ਰੋਪੜ, ਹਾਂਜੀ, ਕਾਂਗਰਸ ਨੇ ਦਾਅਵਾ ਕਰ ਦਿਆ ਕਿ ਜਿਸ ਦਿਨ ਸਰਕਾਰ ਵਿੱਚ ਆ ਗਈ ਅੰਬਾਨੀਆਂ ਦੇ ਖਿਲਾਫ ਕਾਰਵਾਈ ਕਰੇਗੀ। ਬਿਲਕੁਲ ਕਰਾਂਗੇ ਜੀ, ਇਹ ਬਹੁਤ ਸੋਚ ਸਮਝ ਕੇ ਜਵਾਬ ਦੇ ਰਹੇ ਹਾਂ। ਮੈਂ ਕਹਿੰਦਾ ਬਿਲਕੁਲ ਸੋਚ ਸਮਝ ਕੇ ਜਵਾਬ ਦੇ ਰਹੇ ਹਾਂ। ਇਹ ਜਿਹੜਾ ਸਿਨੈਰੀਓ ਹੈਗਾ ਜਿਸ ਦੇ ਵਿੱਚ ਤੁਹਾਡੀ ਪਾਰਟੀ ਰਹਿੰਦਿਆਂ, ਤੁਹਾਡੀ ਸਰਕਾਰ ਰਹਿੰਦਿਆਂ, ਇਹ ਗੱਲਾਂ ਉਦੋਂ ਵੀ ਹੁੰਦੀਆਂ ਸੀਗੀਆਂ, ਇਹ ਗੱਲਾਂ ਹੁਣ ਵੀ ਹੁੰਦੀਆਂ ਨੇ। ਮਲਵਿੰਦਰ ਕੰਗ, ਇਹ ਜਿਹੜਾ ਸਿਨੈਰੀਓ ਹੈਗਾ, ਇਸ ਸਿਨੈਰੀਓ ਦੇ ਵਿੱਚ ਕਾਂਗਰਸ ਨੇ ਤਾਂ ਫਿਰ ਮੀਡੀਆ ਦੀ ਗੱਲ ਕਰ ਲਈ, ਤੁਸੀਂ ਤਾਂ ਆਪਣੇ ਮੈਨੀਫੈਸਟੋ ਵਿੱਚ ਮੀਡੀਆ ਨੂੰ ਥਾਂ ਹੀ ਨਹੀਂ ਦਿੱਤੀ ਹੈਗੀ, ਅਤੇ ਮੀਡੀਆ ਨੂੰ ਕੀ ਸੋਚ ਕੇ ਚੱਲ ਰਹੇ ਹੋ? ਲਾਸਟ ਪੁਆਇੰਟ, ਕਿਉਂਕਿ ਸਾਡੀ ਜਮਾਤ ਦਾ ਸਵਾਲ ਹੈਗਾ, ਇਸ ਲਈ ਮੈਂ ਪੁੱਛ ਰਿਹਾ, ਕਾਂਗਰਸ ਕਹਿ ਰਹੀ ਸੀ ਅਸੀਂ ਆਜ਼ਾਦ ਕਰਦਾਂਗੇ, ਤੁਸੀਂ ਕੀ ਕਰੋਗੇ? ਨਹੀਂ ਨਹੀਂ, ਪਹਿਲੀ ਗੱਲ ਤਾਂ ਮੀਡੀਆ ਆਪਣੇ ਆਪ 'ਚ ਹੀ ਆਜ਼ਾਦ ਹੈ, ਉਹ ਮੀਡੀਆ ਚੌਥਾ ਸਤੰਭ ਹੈ ਸਾਡੇ ਸੰਵਿਧਾਨ ਦਾ, ਇੱਕ ਗੱਲ। ਦੂਜੀ ਗੱਲ ਜਿਹੜੀ ਆਪਾਂ ਵਾਰ ਵਾਰ ਕਹਿ ਰਹੇ ਨਾ ਮੈਨੀਫੈਸਟੋ, ਜਿਹੜਾ 2014 ਦਾ ਮੈਨੀਫੈਸਟੋ ਇਹ ਨਹੀਂ ਆ ਵੀ ਉਹ ਬੰਦ ਕਰਤਾ ਹੈ, ਹੁਣ ਉਹ 'ਚ ਜਿਹੜੇ ਕੰਮ ਰਹਿ ਗਏ ਹੋਣਗੇ ਸਰਕਾਰ ਨੇ ਉਹਨੂੰ ਵੀ ਕੰਟੀਨਿਊ ਕਰਨਾ ਹੈ,
ਇਹ ਅਗਲਾ ਵਿਜ਼ਨ ਦਿਖਾਇਆ ਹੈ, ਇਸ ਕਰਕੇ ਇਹ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ। ਅੱਗਾ ਦੌੜ ਪਿੱਛਾ ਤੀਸਰੀ ਗੱਲ, ਆਮ ਆਦਮੀ ਪਾਰਟੀ ਮੇਰੇ ਵੀਰ ਨੇ ਬੜਾ ਵੱਧ ਚੜ ਕੇ ਇੱਥੇ ਗੱਲਾਂ ਕੀਤੀਆਂ, ਇਹ ਤਰਲੋ ਮੱਛੀ ਹੋਏ ਪਏ ਆ ਸ਼ੀਲਾ ਦੀਕਸ਼ਿਤ ਔਰ ਕਾਂਗਰਸ ਨਾਲ ਅਲਾਇੰਸ ਕਰਨ ਲਈ, ਕਿਉਂਕਿ ਵਿਧਾਨ ਸਭਾ 67 ਸੀਟਾਂ ਹੋਣ ਦੇ ਬਾਵਜੂਦ ਵੀ ਲੋਕ ਸਭਾ 7-0 ਨਾਲ ਇਹ ਹਾਰ ਰਹੇ ਆ। ਇਸ ਕਰਕੇ ਸੋਚਦੇ ਸਾਡੀ ਫੇਸ ਸੇਵਿੰਗ ਰਹਿ ਜੇ ਜੇ ਕਾਂਗਰਸ ਨਾਲ ਅਲਾਇੰਸ ਹੋ ਜੇ 1 ਜਾਂ 2 ਸੀਟਾਂ। ਇੰਨੀ ਮਜਬੂਰ ਹੋ ਗਈ ਆਮ ਆਦਮੀ ਪਾਰਟੀ, ਇੱਕ ਪਾਸੇ ਕਹਿੰਦੇ ਅਸੀਂ ਬਹੁਤ ਵਧੀਆ ਪਰਫਾਰਮ ਕਰ ਰਹੇ ਹਾਂ ਸਾਰੇ ਮੁਲਕ 'ਚ, ਔਰ ਫਿਰ 67 ਸੀਟਾਂ ਦਾ ਇਹਨਾਂ ਕੋਲ ਜਿਹੜਾ ਹੈਗਾ ਐਡਾ ਵੱਡਾ ਜਨਾਧਾਰ ਹੈ, ਲੋਕ ਸਭਾ ਲਈ ਤਰਲੋ ਮੱਛੀ ਹੋ ਰਹੇ ਆ। ਇਸ ਕਰਕੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਵੀ ਲੋਕਾਂ ਦੇ ਸਾਹਮਣੇ ਆ, ਸਾਡੀ ਕਾਰਗੁਜ਼ਾਰੀ ਵੀ ਸਾਹਮਣੇ ਆ। ਹਜੇ ਤਾਂ ਪੂਰਨ ਰਾਜ ਨਾ ਹੋਣ ਕਰਕੇ ਆਮ ਆਦਮੀ ਪਾਰਟੀ ਨੂੰ ਪ੍ਰੋਪਰ ਉੱਥੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਹ ਤੁਹਾਡਾ ਡਰ ਹੈ, ਜਿਹੜਾ ਉੱਥੇ ਇੱਕ ACP ਰੈਂਕ ਦਾ ਬੰਦਾ CM ਦੇ ਘਰ ਜਾ ਕੇ ਛਾਪਾ ਮਾਰਦਾ, CM ਨੂੰ ਇੱਕ ਕੈਮਰਾ ਦਿੱਲੀ ਦੇ ਵਿੱਚ ਲਵਾਉਣ ਵਾਸਤੇ ਉੱਥੇ LC ਆਫਿਸ ਜਾ ਕੇ ਧਰਨਾ ਦੇਣਾ ਪੈਂਦਾ ਆਪਣੇ ਵੱਡੇ ਮੰਤਰੀਆਂ ਨਾਲ। ਇਹ BJP ਗਵਰਨਮੈਂਟ ਦੀ ਨਾਕਾਮੀ ਹੈ। ਚਲੋ ਦਿੱਲੀ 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 ਦਾ ਤੁਸੀਂ ਕੈਮਰੇ ਲਵਾਉਣੇ ਸੀ, ਉਹ ਤਾਂ ਮੋਦੀ ਗਵਰਨਮੈਂਟ ਨੇ ਲਵਾਉਣੇ ਸੀ, ਅਸੀਂ ਲਵਾਉਣੇ ਸੀ। ਫਾਈਲ ਤਾਂ LC ਨੇ ਪਾਸ ਕਰ ਲਈ, ਠੀਕ ਹੈ 7-0 ਨਾਲ ਅਸੀਂ ਜਿੱਤਣਾ ਹੈ। ਜਨਤਾ ਦਾ ਕੁਛ ਨੀ, ਇਹਨਾਂ ਨੇ 7-0 ਨਾਲ ਜਿੱਤਣਾ, ਠੀਕ ਹੈ। ਚਲੋ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਮਾਲਵਿੰਦਰ ਕੰਗ, ਤੁਹਾਡਾ ਬਹੁਤ ਧੰਨਵਾਦ। ਪ੍ਰਸਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਸਦੇਸ਼ ਰੋਪੜ ਤੁਹਾਡਾ ਬਹੁਤ ਧੰਨਵਾਦ, ਰਵਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ, ਗਗਨਦੀਪ ਚੌਹਾਨ ਮੇਰੇ ਸਹਿਯੋਗੀ ਮੈਂ ਨਾਲ ਰਹੇ, ਤੁਹਾਡਾ ਬਹੁਤ ਧੰਨਵਾਦ। ਸਿਆਸਤ ਦੇ ਸੰਕਲਪ 'ਤੇ ਸਵਾਲ ਕਿਉਂ, ਇਹ ਸਵਾਲ ਇੱਥੇ ਨਹੀਂ ਮੁੱਕਣੇ, ਸਵਾਲ ਅੱਗੇ ਵੀ ਆਉਣਗੇ, ਕਿਉਂਕਿ ਵਾਅਦੇ ਹੁਣ ਕੀਤੇ ਗਏ ਆ ਅਤੇ ਵਾਅਦਿਆਂ ਦਾ ਹਿਸਾਬ ਆ ਜਨਤਾ ਨੇ ਮੰਗਣਾ ਸ਼ੁਰੂ ਕਰਨਾ। ਪਿਛਲੇ ਵਾਅਦਿਆਂ ਦਾ ਹਿਸਾਬ ਜੇ ਜਨਤਾ ਮੰਗੇਗੀ ਤਾਂ ਸ਼ਾਇਦ ਬਹੁਤ ਚੀਜ਼ਾਂ ਸਾਫ਼ ਹੋ ਜਾਣਗੀਆਂ। ਕਾਂਗਰਸ ਤੋਂ ਹੀ ਮੰਗਣਾ ਚਾਹੀਦਾ, ਕਿਉਂਕਿ ਕਾਂਗਰਸ ਨੇ ਵੀ 50-55 ਸਾਲ ਰਾਜ ਕੀਤਾ ਦੇਸ਼ ਦੇ ਵਿੱਚ। ਹੁਣ ਸੰਕਲਪ ਪੱਤਰ ਜੇ ਕਾਂਗਰਸ ਦਾ ਹੈਗਾ, ਜੇ ਉਹਦੇ ਵਿੱਚ ਜਨਤਾ ਦੇ ਮੁੱਦਿਆਂ ਨੂੰ ਤਰਜੀਹ ਦਿੱਤੀ ਗਈ ਹੈਗੀ ਹੈ, ਉਸ ਦਾ ਵੀ ਦੇਖਣਾ ਚਾਹੀਦਾ ਕਿ ਉਹ ਗੇਮ ਚੇਂਜਰ ਕਿਵੇਂ ਸਾਬਤ ਹੋ ਸਕਦੇ ਆ। ਸਵਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ 'ਤੇ ਵੀ ਉੱਠਣਗੇ, ਕਿਉਂਕਿ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਿੰਨੇ ਕੀਤੇ ਆ, ਵੋਟਰਾਂ ਨੇ ਵੋਟ ਸੋਚ ਸਮਝ ਕੇ ਪਾਉਣੀ ਆ, ਅਸੀਂ ਤਾਂ ਇਹੀ ਤਕੀਦ ਕਰ ਸਕਦੇ ਹਾਂ। ਫੈਸਲਾ ਤੁਸੀਂ ਕਰਨਾ, ਕਾਂਗਰਸ ਪਸੰਦ ਆ ਕਿ ਭਾਰਤੀ ਜਨਤਾ ਪਾਰਟੀ ਜਾਂ ਕੋਈ ਹੋਰ। ਬਹੁਤ ਧੰਨਵਾਦ।